जित मिलया चुके सब सोग संतापे। सतनाम वाहिगुरु साहिब जीओ, वार मलार की महला पहला, राणे कैलाश तथा माल दे की धुन, एक ओंकार सतगुरु प्रसाद। श्लोक महला तीजा, गुर मिले मन रहसी है, ज्यों बुठै तरण श्रृंगार, सब दिसै हरियावली, सर भरे सुपरताल। श्री गुरु ग्रंथ साहिब महाराज जी की पावन हजूरी अंदर सुभायमान गुरु प्यारे सत्संगी जनों, आप जिन्हें गुरदरबार विच मौजूद हो, जिन्हें घर बैठे सरवण कर रहे हो, कोई भी रसना विरवी ना रहे, आप सारे ही सतगुरु श्री गुरु ग्रंथ साहिब महाराज जी दे शब्द की टीक लो, ओट आसरा लो। गुरु नानक साहब महाराज जी की वार की आरंभता है मलार राग के अंदर। यदि विचार आरंभन तो पहला सारे आखो जी वाहे गुरु जी का खालसा, वाहे गुरु जी की फतेह। कल जिक्र किया सी कि 22 वारा दे नाल 9 धुनिया ने, ते उहदे विचों एक धुनी, ये दो भरा होए ने, माल देओ ते कैलाश देओ सके भरा। और जिहड़ा इत्थे मुगल शासक सी उहनूं इह डर सी दिल्ली दे तख्त दे उत्ते हमले दा, क्योंकि ये दो भरा कश्मीर दे शासक सन, सके भरा। उस दिल्ली दे विच बैठे मुगल बादशाह ने इन्हां दोनों की आपस दे विच लड़ाई कराती, ते जद जंग हुई माल देओ जित गया ते कैलाश देओ हार गया सका भरा। पर माल देओ ने हारे भरा दे नाल धक्का नहीं किया, उन्हूं कैद नहीं किया, बल्कि जिहड़ा जितया सी उहदा भी इलाका, वह इलाका भी उन्हूं देता, भाव कि हुण सारे राज नूं उन्हां ने अद्धा अद्धा वंड लिया। यही कार्य सिकंदर ने किया सी पोरस दे नाल, कि पोरस ने पूछा सी सिकंदर नूं कि तू मैनूं जित लिया, पर जित के भी मेरी अणखणी मरी मरी, भाव कि मैं हार ते गया, भावें तू मैनूं मार दे कतल कर दे, पर तू एक बारी मेरी आखरी इच्छा पूछ ली मैनूं मारन तो पहला। ते सिकंदर ने कहा तेरी आखरी इच्छा की है फिर पोरस नूं? ते पोरस कहिंदा मेरी आखरी इच्छा यह है कि तू मैनू दस मेरे नाल सलूक क्यों जा करेगा। सिकंदर ने पूछा चल तू दस, तू इत्थे दा सब तो वड्डा बादशाह सी इस धरती दा, ब्यास दे कंडे ये जंग हुई सारी पंजाब दे विच, कि तू दस तेरे नाल किहो जा सलूक किया जाए। सिकंदर पुछदा पोरस नूं, ते पोरस कहिंदा जिवें एक बादशाह दूसरे बादशाह नाल करदा। ये सुन के सिकंदर बड़ा प्रभावित होया, उन्हें अद्धा राज पोरस नूं देता जिहड़ा जितिया सी उस धरती दा। यही काम किया मालदेव नूं, ते मालदेव नूं फिर सिकंदर दे रूप दे विच ही भाव कि जे कोई सूरमा सिकंदर वर्गा हैगा तो वह कश्मीर का शासक मालदेव है। उहदी वारां गाईआं गईआं, उहदी वारां दी धुनां नूं लै के सतगुरु जी ने यह बाणी, ये वार उचारी है जी। एक ओंकार सतगुर प्रसाद सिरलेख है, ये वार मलार की महला पहला। गुरु नानक साहब वार है मलार दी राग दे अंदर, राणे कैलाश तथा मालदे की धुन, ये धुन है जिस धुन दे विच गाई जाती है। जिवें आसा की वार टूंडे असराजे की धुनी है, हुण आसा की वार दे विच साढ़े चार तुकां ने पौड़ी दियां, हर पौड़ी दी साढ़े चार तुकां ने, चार तुकां संपूर्ण ते आखरी वाली अद्धी। इस वार दे विच छे दी छे तुकां चलदियां ने लगातार पौड़ी दियां। सतगुरु सच्चे पातशाह गुरु नानक साहब महाराज जी की 27 पौड़ियां ने, एक पौड़ी जिहड़ी सैकिंड लास्ट पौड़ी है वह गुरु अर्जुन साहब जी की है, कुल 28 पौड़ियां ने। इहदे विच 24 श्लोक गुरु नानक साहब जी दे ने, 5 श्लोक धन गुरु अंगद साहब जी दे ने, धन गुरु अमरदास जी के सब तो ज़्यादा श्लोक 27 श्लोक ने, ते गुरु अर्जुन साहब के सिर्फ 2 श्लोक ने। सो आओ जी इस वार वल तुरीए, श्लोक महला तीजा, बाकी सारे श्लोकों के नाल 28 के 28 पौड़ियों के नाल 2-2 श्लोक ने, 21वीं पौड़ी के नाल सिर्फ 21वीं पौड़ी के नाल 4 श्लोक ने, बाकी सारी पौड़ियों के नाल 2-2 श्लोक ने।
ਗੁਰ ਮਿਲਿਆ ਮਨ ਰਹੱਸੀ ਹੈ ਜਿਉਂ ਬੁੱਠਿਆ ਧਰਨ ਸ਼ਿੰਗਾਰ। ਜਿਵੇਂ ਧਰਤੀ ਤੇ ਮੀਂਹ ਪੈਂਦਾ, ਧਰਤੀ ਖਿੜਦੀ ਹੈ, ਵਣ ਤ੍ਰਿਣ ਹਰਿਆ ਹੁੰਦਾ, ਇਵੇਂ ਹੀ ਗੁਰੂ ਕੇ ਸਿੱਖ ਦੇ ਅੰਦਰ ਜਦ ਬਾਣੀ ਦੇ ਨਾਮ ਦਾ ਅੰਮ੍ਰਿਤ ਵਰਸਦਾ, ਉਹਦਾ ਵੀ ਮਨ ਖਿੜਦਾ। ਸਭ ਦਿਸੈ ਹਰਿਆਵਲੀ ਸਰ ਭਰ ਸੁਪਰ ਧਾਲ, ਜਿਵੇਂ ਮੀਂਹ ਪੈਂਦਾ ਤੇ ਸਾਰੇ ਤਲਾਬ ਭਰ ਜਾਂਦੇ ਹੈ, ਸਾਰੇ ਪਾਸੇ ਹਰ ਕਾ ਨਾਮ ਧਿਆਇਕ ਹੈ। ਹੋ ਹੋ ਹਰਿਆ ਭਾਈ, ਇਵੇਂ ਨਾਮ ਜਪਦਿਆਂ ਅੰਦਰ ਖਾਲੀ ਹਿਰਦੇ ਭਰੇ ਜਾਂਦੇ ਆ ਤੇ ਹਰਿਆਵਲ ਛਾਉਂਦੀ ਹੈ ਜੀ। ਅੰਦਰ ਰਚੈ ਸੱਚ ਰੰਗ, ਜਿਉਂ ਮੰਜੀਠੈ ਲਾਲ ਕਮਲ, ਵਿਗਸੈ ਸੱਚ ਮਨ ਗੁਰ ਕੈ ਸ਼ਬਦ ਨਿਹਾਲ। ਜਿਹੜਾ ਨਾਮ ਜਪਦਾ ਫਿਰ ਉਹਦੇ ਅੰਦਰ ਰੰਗ ਚੜਦਾ ਨਾਮ ਦਾ। ਸੋਈ ਸੁਨੰਦੜੀ ਮੇਰਾ ਤਨ ਮਨ ਮੌਲਾ, ਨਾਮ ਜਪੰਦੜੀ ਲਾਲੀ, ਉਹਨੂੰ ਸੁਹਾਗ ਦੇ ਰੰਗ ਲਾਲ ਰੰਗ ਨਾਲ, ਲਾਲ ਰੰਗ ਤਿਸ ਕੋ ਲਗਾ ਜਿਸ ਕਹਿ ਵਡਭਾਗਾ, ਮੈਲਾ ਕਦੇ ਨਾ ਹੋ ਬਈ ਨਹਿ ਲਾਗੇ ਦਾਗਾ। ਅੰਦਰ ਜਿਹਦੇ ਅੰਦਰ ਸੱਚਾ ਰੰਗ ਸੱਚਾ ਨਾਮ ਜੁੜ ਜੇ, ਉਹਦੇ ਅੰਦਰ ਮਜੀਠ ਦਾ ਮਤਲਬ ਹੈ ਪੱਕਾ ਰੰਗ ਜੁੜਦਾ, ਫਿਰ ਉਹਦੇ ਤੇ ਮਾਇਆ ਦਾ ਕੱਚਾ ਰੰਗ ਨਹੀਂ ਚੜਦਾ। ਕਮਲ ਵਿਗਸੈ ਸੱਚ ਮਨ ਗੁਰ ਕੈ ਸ਼ਬਦ ਨਿਹਾਲ, ਉਹਦੇ ਹਿਰਦੇ ਵਿੱਚ ਗਿਆਨ ਦਾ ਕਮਲ ਗਿਆਨ ਦਾ ਪ੍ਰਕਾਸ਼ ਪ੍ਰਗਟ ਹੁੰਦਾ ਹੈ, ਉਹ ਨਿਹਾਲ ਹੁੰਦਾ ਹੈ ਜੀ। ਮਨਮੁਖ ਦੂਜੀ ਤਰਫ ਹੈ ਵੇਖੋ ਨਦਰ ਨਿਹਾਲ, ਫਾਹੀ ਫਾਤੇ ਮਿਰਗ ਜਿਉਂ ਸਿਰ ਦੀ ਸਹਿ ਜਮਕਾਲ। ਮਨਮੁੱਖਾਂ ਦੀ ਜਿਹੜੀ ਬੈਠਕ ਹੁੰਦੀ ਹੈ ਉਹ ਚੰਗੀ ਨਹੀਂ ਹੁੰਦੀ, ਉਹਨਾਂ ਦੀ ਬੈਠਕ ਉਹਨਾਂ ਦੇ ਮਨ ਰਸ, ਉਹਨਾਂ ਦੇ ਨਿੰਦਾ ਰਸ ਤੇ ਕੰਨ ਰਸ ਦੀ ਹੁੰਦੀ ਹੈ। ਇਸ ਕਰਕੇ ਇਹ ਭੇਤ ਹੈ, ਇਹ ਫਰਕ ਹੈ ਗੁਰਮੁਖਾਂ ਦੀ ਸੰਗਤ ਦਾ ਤੇ ਮਨਮੁੱਖਾਂ ਦੀ ਸੰਗਤ ਦਾ। ਜਿੱਥੇ ਗੁਰਮੁਖ ਬਹਿੰਦੇ ਆ ਤੇ ਮਨਮੁੱਖ ਦੂਜੀ ਤਰਫ ਹੀ ਬੈਠਦੇ ਨੇ, ਔਰ ਇਹਦਾ ਜ਼ਿਕਰ ਬਾਣੀ ਦੇ ਵਿੱਚ ਬਹੁਤ ਵਾਰੀ ਆਇਆ ਕਿ ਜਿੱਥੇ ਗੁਰਮੁੱਖਾਂ ਦੀ ਬੈਠਕ ਹੈ ਉੱਥੇ ਵਿੱਚ ਸੱਚੇ ਕੂੜ ਨਾ ਗੱਡੇ। ਗੁਰਮੁੱਖਾਂ ਦੀ ਬੈਠਕ ਦੇ ਵਿੱਚ ਕੂੜ ਕੋਈ ਮਨਮੁੱਖ ਨਹੀਂ ਆ ਸਕਦਾ, ਪਰ ਜਿਹੜੇ ਮਨਮੁੱਖ ਬੈਠਦੇ ਨੇ ਕਹਿੰਦੇ ਉਹ ਵੱਲ ਛਲ ਕਰ ਝੱਤ ਕੱਢਦੇ ਫਿਰ ਜਾਏ ਬਹਿ ਕੂੜਿਆਰਾਂ ਪਾਸ। ਜੇ ਕਦੀ ਗੁਰਮੁੱਖਾਂ ਚ ਬਹਿ ਵੀ ਜਾਣ ਤੇ ਉਹਨਾਂ ਦੇ ਹਿਰਦੇ ਚ ਸੱਚ ਨਹੀਂ ਗੜਦਾ, ਉਹ ਫਿਰ ਕੁੜਿਆਰਾਂ ਕੋਲ ਜਾਂਦੇ ਨੇ। ਮਨਮੁੱਖ ਦੂਜੀ ਤਰਫ ਹੈ ਭਾਵ ਗੁਰੂ ਤੋਂ ਪੁੱਠਾ ਰਸਤਾ। ਵੇਖੋ ਨਦਰ ਨਿਹਾਲ, ਸੱਚੜੀ ਨਦਰ ਨਾਲ ਦੇਖੋ ਭਾਈ, ਬਾਹਰੋਂ ਬੜੇ ਫਲੀਏ ਫੁਲੀਏ ਦਿਸਦੇ ਨੇ, ਗੁਰੂ ਤੋਂ ਟੁੱਟੇ ਹੋਏ, ਰੱਬ ਤੋਂ ਟੁੱਟੇ ਹੋਏ, ਪਰ ਅੰਦਰੋਂ ਸੜੇ ਹੁੰਦੇ ਨੇ। ਫਾਹੀ ਫਾਤੇ ਮਿਰਗ ਜਿਉਂ, ਜਿਵੇਂ ਮਿਰਗ ਭਾਵ ਮਿਰਗ ਦੇ ਗਲ ਦੇ ਵਿੱਚ ਸ਼ਿਕਾਰੀ ਸਿੱਧਾ ਤੀਰ ਮਾਰਦਾ, ਫਾਹੀ ਪਾਉਂਦਾ, ਇਵੇਂ ਹੀ ਮਨਮੁੱਖਾਂ ਦਾ ਹਾਲ ਹੁੰਦਾ। ਮਿਰਗ ਰੂਪੀ ਸਰੀਰ ਤੇ ਜਮਾਂ ਦੀ ਫਾਹੀ ਪਈ ਹੁੰਦੀ ਹੈ, ਸਿਰ ਦੀ ਸਹਿ ਜਮਕਾਲ, ਮੌਤ ਦਾ ਭੈ ਸਤਾਂਦਾ ਹੈ ਜੀ। ਖੁਦਿਆ ਤ੍ਰਿਸ਼ਨਾ ਨਿੰਦਾ ਬੁਰੀ, ਕਾਮ ਕ੍ਰੋਧ ਵਿਕਰਾਲ, ਇੰਨੀ ਅੱਖੀ ਨਦਰ ਨਿਆਵਈ, ਜਿਚਰ ਸ਼ਬਦ ਨਾ ਕਰੇ ਵਿਚਾਰ। ਨਿਬੇੜਾ ਤੇ ਇਹ ਬਿਨਾ ਸੰਤੋਖ ਨਹੀਂ ਕੋ ਰਾਜ, ਰਾਜ ਨਹੀਂ ਹੈ। ਖੁਦਿਆ ਦਾ ਮਤਲਬ ਭੁੱਖਾ, ਸਾਡੀਆਂ ਅੱਖਾਂ ਭੁੱਖੀਆਂ, ਮਨ ਭੁੱਖਾ, ਹਰ ਤਰ੍ਹਾਂ ਦੀ ਵਾਸ਼ਨਾ ਭੁੱਖ ਵਾਲੀ ਹੈ, ਹਰ ਤਰ੍ਹਾਂ ਦੀ ਵਾਸ਼ਨਾ ਭੁੱਖ ਵਾਲੀ ਹੈ। ਖੁਦਿਆ ਦਾ ਮਤਲਬ ਭੁੱਖ ਹੀ ਭੁੱਖ ਹੈ ਅੰਦਰ। ਤ੍ਰਿਸ਼ਨਾ ਨਿੰਦਾ ਬੁਰੀ ਕਾਮ ਕ੍ਰੋਧ ਵਿਕਰਾਲ, ਇਹ ਮਨਮੁੱਖਾਂ ਦੇ ਮਨ ਦੀ ਨਿਸ਼ਾਨੀ ਹੈ। ਅੰਦਰ ਤ੍ਰਿਸ਼ਨਾ ਦਾ ਸਿਖਰ ਹੈ, ਨਿੰਦਾ ਚਲੀ ਜਾ ਰਹੀ ਹੈ, ਬਹੁਤ ਬੁਰੀ ਹੈ ਨਿੰਦਾ ਭਾਈ, ਨਿੰਦਾ ਇੰਨੀ ਬੁਰੀ ਹੈ ਕਿ ਤੁਸੀਂ ਕਿਹੜੇ ਕਾਰਜ 'ਚ ਲੱਗੇ ਹੋ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਪਰ ਦਾਰਾ ਨਿੰਦਿਆ ਰਸ ਰਚਿਓ ਰਾਮ ਭਗਤ ਨੇ ਹੈ ਕੀਨੀ, ਮਨ ਰੇ ਕੌਣ ਕੁਮਤ ਤੈਂ ਲੀਨੀ। ਇਸ ਕਰਕੇ ਮਹਾਰਾਜ ਕਹਿੰਦੇ ਨਿੰਦਾ ਦਾ ਰਸ ਤੇ ਪ੍ਰਾਏ ਤਨ ਨੂੰ ਭੋਗਣ ਦਾ ਰਸ ਇੱਕੋ ਜਿਹਾ, ਇਹ ਪਾਪ ਹੈ। ਕਾਮ ਕ੍ਰੋਧ ਵਿਕਰਾਲ ਕਹਿੰਦੇ ਇਹ ਅੰਦਰ ਧਾਨਕ ਬਣਾਉਂਦਾ ਹੈ। ਕ੍ਰੋਧ ਤੇ ਕਾਮ ਅੰਦਰ ਬੰਦਾ ਨਹੀਂ ਰਹਿੰਦਾ, ਸ਼ੈਤਾਨ ਹੁੰਦਾ। ਇਨੀ ਅੱਖੀ ਨਜ਼ਰ ਨਾ ਆਵਈ, ਜਿਚਰ ਸ਼ਬਦ ਨਾ ਕਰੇ ਵਿਚਾਰ, ਨਾ ਇਹ ਵਿਕਾਰ ਨਜ਼ਰ ਆਉਂਦੇ ਆ ਤੇ ਨਾ ਇਹ ਵਿਕਾਰਾਂ ਵਿੱਚ ਜੜਿਆ ਹੋਇਆ ਜਕੜਿਆ ਹੋਇਆ ਮਨੁੱਖ ਨਜ਼ਰ ਆਉਂਦਾ। ਦੁਨੀਆਂ ਦੇ ਲੋਕ ਕਹਿੰਦੇ ਵਾਹ ਵਾਹ ਜੋ ਕਰ ਰਿਹਾ ਠੀਕ ਹੈ, ਕਿਉਂ ਕੌਣ ਵੱਡਾ ਮਾਇਆ ਵਡਿਆਈ, ਪਰ ਇਹ ਉਹਨੂੰ ਨਜ਼ਰ ਆਉਂਦਾ ਜਿਹਦੇ ਅੰਦਰ ਸ਼ਬਦ ਦੀ ਵਿਚਾਰ ਹੁੰਦੀ ਹੈ ਜੀ। ਤੁਦ ਭਾਵੈ ਸੰਤੋਖੀਆਂ ਚੁਕੈ ਆਲ ਜੰਜਾਲ, ਮੂਲ ਰਹਿ ਗੁਰ ਸੇਵੈ ਹੈ ਗੁਰ ਪੌੜੀ ਬੋਹਿਤ, ਨਾਨਕ ਲੱਗੀ ਤਤ ਲੈ ਤੂੰ ਸੱਚਾ ਮਨ ਸੱਚ। ਜਦ ਤੁਹਾਡੇ ਸ਼ਬਦ ਦੀ ਕਲਾ ਕਿਸੇ ਹਿਰਦੇ ਵਿੱਚ ਵਰਤਦੀ ਹੈ ਫਿਰ ਉਹ ਸੰਤੋਖੀ ਹੋ ਜਾਂਦਾ।
ਤੇ ਸੰਤੋਖ ਵੱਡੇ ਵੱਡੇ ਰਾਜਿਆਂ ਨੂੰ ਨਹੀਂ ਆਉਂਦਾ। ਦੁਨੀਆਂ ਦਾ ਰਾਜ ਵੀ ਭਾਗ ਕਮਾਉਣ ਵਾਲਾ ਬੰਦਾ ਕਦੀ ਸੰਤੋਖੀ ਨਹੀਂ ਹੁੰਦਾ, ਭੁੱਖ ਅੰਦਰ ਹੁੰਦੀ ਹੈ। ਪਰ ਗੁਰਮੁਖ ਜਿਹੜਾ ਗੁਰੂ ਦੇ ਸਨਮੁਖ ਤੁਰਨ ਵਾਲਾ ਹੁੰਦਾ ਨਾ, ਉਹ ਫਿਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸ਼ਬਦ ਨੂੰ ਕਮਾਉਂਦਾ ਕਿ ਸਭ ਕੁਛ ਵਾਰ ਕੇ ਵੀ, ਆਨੰਦਪੁਰ ਦੇ ਕਿਲੇ ਵਾਰ ਕੇ ਵੀ, ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਖੁਦਾਵੰਤ ਬਖਸ਼ਿੰਦਾ ਹੈ ਐਸ਼ੋ ਅਰਸ਼। ਉਹ ਭਾਵੇਂ ਕਿਸੇ ਰੂਪ ਦੇ ਵਿੱਚ ਵੀ ਹੈ। ਧਣੀ ਬਹੁਣਾ ਪਾਠ ਪਟੰਬਰ ਪਾਹੀ ਸੇਤੀ ਜਾਲੇ, ਧੂੜੀ ਵਿੱਚ ਲੋ ਡੰਡੜੀ ਸੋਹਾ ਨਾਨਕ ਤੈ ਸ਼ਹਿ ਨਾਲੇ। ਉਹਨੂੰ ਇਹ ਲੱਗਦਾ ਕਿ ਗੁਰੂ ਦਾ ਸ਼ਬਦ ਨਾ ਵਿਸਰੇ, ਵਾਹਿਗੁਰੂ ਜੀ ਦਾ ਪ੍ਰੇਮ ਨਾ ਵਿਸਰੇ। ਭਾਵੇਂ ਰੁੱਖੋ ਭੋਜਨ ਭੂਮ ਸੈਨ ਸਖੀ ਪ੍ਰਿਯ ਸੰਗ ਸੁਖ ਵਿਹਾਵੈ। ਇਹਨੂੰ ਮਹਾਰਾਜ ਕਹਿੰਦੇ ਦੁੱਖ ਤੇ ਸੁੱਖ ਸਮ ਕਰਕੇ ਜਾਣਨ ਵਾਲਾ ਕੋਈ ਬਿਰਲਾ ਸੰਤੋਖੀ ਹੁੰਦਾ। ਤੁਧ ਭਾਵੈ ਸੰਤੋਖੀਆਂ ਚੁੱਕੈ ਆਲ ਜੰਜਾਲ, ਉਹਦੇ ਮਨ ਦੇ ਆਲ ਜੰਜਾਲ ਖਤਮ ਹੁੰਦੇ ਹੈ। ਮੂਲ ਰਹਿ ਗੁਰ ਸੇਵਿਆਂ, ਗੁਰੂ ਨੂੰ ਜੇ ਚੇਤੇ ਕਰਾਂਗੇ ਤੇ ਅੰਦਰ ਤੱਤ ਸੱਚ ਨਹੀਂ ਮਰ ਸਕਦਾ। ਦੁਨੀਆਂ ਦੇ ਲੋਕੀ ਕਹਿਣਗੇ ਇਹਨੂੰ ਆਰੇ ਨਾਲ ਚੀਰ ਦਿਓ, ਜੇ ਇਹ ਗੱਲ ਨਹੀਂ ਮੰਨਦਾ ਅੰਦਰ ਮੂਲ ਜੁੜਿਆ ਹੋਇਆ। ਕਹਿੰਦਾ ਭਾਵੇਂ ਚੀਰ ਦਿਓ ਪਰ ਸੱਚ ਹੀ ਕਰਨਾ, ਮੈਂ ਇਹ ਕੁਫਰ ਨਹੀਂ ਮੰਨਣਾ ਤੁਹਾਡਾ। ਇਹਨੂੰ ਮੂਲ ਕਿਹਾ ਕਿ ਸੱਚ ਤੋਂ ਉਹਨੂੰ ਕੋਈ ਹਿਲਾ ਨਹੀਂ ਸਕਦਾ। ਅੱਜ ਦੇ ਤਤਕਾਲ ਸਮੇਂ ਦੇ ਵਿੱਚ ਸਰੀਰ ਤੇ ਵਿਕਦੇ ਨੇ, ਜ਼ਮੀਰਾਂ ਵੀ ਵਿਕਦੇ ਨੇ, ਆਤਮਾਵਾਂ ਵੀ ਵਿਕਦੀਆਂ ਨੇ, ਪਰ ਗੁਰੂ ਦੇ ਸ਼ਬਦ ਵਿੱਚ ਜੁੜਿਆ ਹੋਇਆ ਕਦੀ ਵਿਕ ਨਹੀਂ ਸਕਦਾ, ਉਹਦੀ ਕੋਈ ਕੀਮਤ ਨਹੀਂ ਪਾ ਸਕਦਾ। ਇਹਨੂੰ ਕਿਹਾ ਮੂਲ ਰਹਿ, ਉਹ ਸੱਚ ਤੇ ਕਾਇਮ ਰਹਿੰਦਾ। ਉਹਨੂੰ ਕਰੋੜਾਂ ਵੀ ਆ ਕੇ ਡੁਲਾਉਣ ਦੀ ਕੋਸ਼ਿਸ਼ ਕਰਨ ਪਰ ਉਹਨੂੰ ਕੋਈ ਡੁਲਾ ਨਹੀਂ ਸਕਦਾ ਭਾਈ, ਉਹਦਾ ਅੰਦਰ ਸ਼ਬਦ ਨਾਲ ਦ੍ਰਿੜ ਹੁੰਦਾ ਹੈ। ਮੂਲ ਰਹਿ ਗੁਰ ਸੇਵਿਆ, ਗੁਰੂ ਨੂੰ ਸੇਵਦਿਆਂ ਉਹਦਾ ਅੰਦਰ ਜੜ ਕਾਇਮ ਰਹਿੰਦੀ ਹੈ। ਗੁਰ ਪੌੜੀ ਬਹੁਹਿਤ, ਉਹਨੂੰ ਪਤਾ ਗੁਰੂ ਤੋਂ ਬਿਨਾਂ ਮੇਰਾ ਕੋਈ ਨਹੀਂ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਨਾਨਕ ਲੱਗੀ ਤੱਤ ਲੈ ਤੂੰ ਸੱਚਾ ਮਨ ਸੱਚ, ਜਿਹਦੇ ਅੰਦਰ ਸੱਚ ਦੀ ਬਾਤ ਗੁਰੂ ਨੇ ਲਾਤੀ, ਪ੍ਰਭੂ ਨੇ ਲਾਤੀ। ਤੇ ਮਹਾਰਾਜ ਜੀ ਕਹਿੰਦੇ ਉਹਦੇ ਮਨ ਵਿੱਚ ਸੱਚ ਹੀ ਸੱਚ ਵਰਤਦਾ, ਰੱਬ ਸੱਚਾ ਉਹਨੂੰ ਸੱਚ ਦੀ ਦਾਤ ਦਿੰਦਾ ਹੈ ਜੀ। ਮਹਿਲਾ ਪਹਿਲਾ ਏਕੋ ਪਾਦਰ ਏਕ ਦਰ, ਗੁਰ ਪੌੜੀ ਨਿਜ ਥਾਨ, ਰੂੜਾਉ ਠਾਕੁਰ ਨਾਨਕਾ, ਸਭ ਸੁਖ ਸਾਚਾਉ ਨਾਮ। ਮਹਲਾ ਪਹਿਲਾ, ਏਕੋ ਦਾ ਮਤਲਬ ਇੱਕੋ ਹੀ ਸਿੱਧਾ ਰਸਤਾ ਹੈ, ਉਹ ਗੁਰੂ ਦਾ ਦੱਸਿਆ ਹੋਇਆ। ਬਾਕੀ ਮਹਾਰਾਜ ਕਹਿੰਦੇ ਪਾਧਰ ਦਾ ਮਤਲਬ ਹੁੰਦਾ ਹੈ ਪੱਧਰਾ ਰਸਤਾ, ਸੁਖ ਦੇਣ ਵਾਲਾ, ਐਨ ਸ਼ਾਂਤ ਸਹਿਜ ਰਹੱਸ ਮਨ ਉਪਜਿਓ, ਇਹ ਵਾਲੀ ਅਵਸਥਾ, ਸਗਲੇ ਦੁੱਖ ਪਲਾਇਣ। ਇਸ ਕਰਕੇ ਇਸ ਰਸਤੇ 'ਚ ਟੋਏ ਟਿੱਬੇ ਨਹੀਂ ਹੈਗੇ। ਟੋਏ ਦਾ ਮਤਲਬ ਕਿ ਕੋਈ ਨੀਵਾਂ ਨਹੀਂ ਦਿਸਦਾ, ਟਿੱਬੇ ਦਾ ਮਤਲਬ ਉੱਚਾਈ, ਆਪਣੇ ਆਪ ਨੂੰ ਬੰਦਾ ਉੱਚਾ ਨਾ ਕਹਿ ਉੱਚਾ ਨਹੀਂ ਕਹਿੰਦਾ। ਇਸ ਕਰਕੇ ਫਰੀਦ ਸਾਹਿਬ ਕਹਿੰਦੇ ਜੇ ਇਸ ਮਾਰਗ 'ਤੇ ਟੋਏ ਟਿੱਬੇ ਲੱਥ ਜਾਂਦੇ ਆ। ਇਸ ਕਰਕੇ ਇਹ ਪਾਧਰ ਭਾਵ ਸਿੱਧਾ ਰਸਤਾ ਹੈ, ਇੱਥੇ ਸਭ ਬਰਾਬਰ ਨੇ ਕਿ ਕੋਈ ਬੋਲੇ ਰਾਮ ਰਾਮ ਕੋਈ ਖੁਦਾ, ਇੱਥੇ ਜਾਤ ਪਾਤ ਕੋਈ ਨਹੀਂ ਹੈ, ਇੱਥੇ ਬਰਾਬਰ ਹੈ। ਸੇਵਕ ਠਾਕੁਰ ਸਭ ਤੂੰ ਹੈ ਤੂੰ ਹੈ, ਇੱਕ ਹੇਕੋ ਪਾਧਰ ਹੇਕ ਦਰ, ਇੱਕੋ ਹੀ ਸੱਚਾ ਦਰ ਹੈ। ਗੁਰ ਪੌੜੀ ਨਿਜ ਥਾਨ, ਦਰ ਇਸ ਲਈ ਕਿਹਾ ਬਾਕੀ ਸਾਰੇ ਦਰ ਦਰਵਾਜ਼ੇ ਇਹ ਘਰ ਡੋਲਣ ਵਾਲੇ ਨੇ, ਗੁਰੂ ਦਾ ਦਰ ਅਡੋਲ ਹੈ। ਨਿਜ ਥਾਨ, ਇਹ ਪੌੜੀ ਮਿਲਦੀ ਹੈ ਜਿੱਥੇ ਸੁਰਤ ਚੜ੍ਹਦੀ ਹੈ। ਰੂੜੋ ਠਾਕੁਰ ਨਾਨਕ, ਸਭ ਸੁਖ ਸਾਚੋ ਨਾਮ, ਤੇਰਾ ਨਾਮ ਰੂੜੋ, ਰੂਪ ਰੂੜੋ, ਅਤ ਰੰਗ ਰੂੜੋ ਮੇਰੋ ਰਾਮਈਆ। ਸੁੰਦਰ ਤੋਂ ਸੁੰਦਰ ਨਾਮ ਹੈ, ਸੁੰਦਰ ਤੋਂ ਸੁੰਦਰ ਖਸਮ ਪ੍ਰਭੂ ਹੈ, ਤੇ ਸੁੰਦਰ ਉਹ ਹੈ ਜਿਹੜਾ ਇਸ ਨਾਮ ਨੂੰ ਜਪਦਾ। ਇਸ ਕਰਕੇ ਰੂੜੋ ਠਾਕੁਰ ਵਾਹਿਗੁਰੂ ਸੁਣੈ ਨਾਨਕ, ਸਭ ਸੁਖ ਸਾਚੋ ਨਾਮ। ਗੁਰੂ ਨਾਨਕ ਸਾਹਿਬ ਕਹਿੰਦੇ ਆ ਸਾਰੇ ਸੁਖ ਸੱਚੇ ਨਾਮ ਵਿੱਚ ਹੈਗੇ ਜੀ। ਪੌੜੀ ਆਪੀ ਨਹਿ ਆਪ ਸਾਝ, ਆਪ ਪਛਾਣਿਆ ਅੰਬਰ ਧਰਤ ਵਿਛੋੜ ਚੰਦੋਆ ਤਾਣਿਆ। ਉਹਨੇ ਸਭ ਕੁਛ ਆਪ ਬਣਾਇਆ, ਆਪੀ ਨਹਿ ਆਪ ਸਾਜਿਓ, ਆਪੀ ਨਹਿ ਰਚਿਓ, ਨਾ ਉਹ ਦੂਈ ਕੁਦਰਤ ਸਾਜੀਐ ਕਰ ਆਸਨ ਡਿੱਠੋ ਚਾਓ। ਰੂੜੋ ਇਹ ਪੜ੍ਹ ਕੇ ਆਇਆ ਸੋਹਣਾ, ਇਹਦਾ ਮਤਲਬ ਕਿ ਰੂੜੋ ਦਾ ਮਤਲਬ ਹੈ ਕਿ ਉਹਦੇ ਵਰਗਾ ਕੋਈ ਨਹੀਂ ਹੈ, ਜਿਹੜਾ ਅਸੀਂ ਹੁਣ ਇਸ ਸਲੋਕ 'ਚ ਪੜ੍ਹਿਆ। ਇਸ ਪੌੜੀ ਦੇ ਵਿੱਚ ਵੀ ਇਹੀ ਮਜ਼ਮੂਨ ਹੈ ਸਾਰਾ ਭਾਵ, ਕਿ ਜੋ ਕੁਛ ਪੌੜੀ ਦਾ ਨਿਚੋੜ ਹੈ ਉਹ ਸਲੋਕਾਂ ਵਿੱਚੋਂ ਹੀ ਨਿਕਲਦਾ, ਔਰ ਜੋ ਸਲੋਕ ਨੇ ਉਹ ਪੌੜੀ ਦੀ ਟੇਕ ਲੈ ਕੇ ਤੁਰੇ ਹੁੰਦੇ ਆ। ਇਹਦਾ ਮਤਲਬ ਸਾਰਾ ਨਿਚੋੜ ਪੌੜੀ ਦੇ ਵਿੱਚ ਹੈ, ਇਸ ਕਰਕੇ ਸ਼ੁਰੂਆਤ ਹੀ ਪੌੜੀ ਤੇ ਅੰਤ ਵੀ ਪੌੜੀ ਵਾਦ। ਇਸ ਕਰਕੇ ਦੁਬਾਰਾ ਪੜ੍ਹਿਆ ਇਹ ਭਾਈ ਸਾਹਿਬ ਜੀ ਨੇ ਸਾਰਾ ਮਜ਼ਮੂਨ। ਉਹਨੇ ਬਣਾਇਆ ਅੰਬਰ
ਧਰਨ ਤੇ ਵਿਛੋੜ ਚੰਦੂਆ ਤਾਣਿਆ, ਉਹਦੀ ਤਾਕਤ ਦੇਖੋ ਅੰਬਰ ਭਾਵ ਕਿ ਕਿੰਨੇ ਸਾਰੇ ਉਹਨੇ ਰੰਗੀ ਰੰਗੀ ਭਾਂਤੀ ਬਣਾਤੀ ਤੇ ਉਹਨੇ ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ ਤੇ ਚੰਦੂਆ ਕਿ ਅਸਮਾਨ ਐਸਾ ਬਣਾਤਾ ਜਿਹਦਾ ਕੋਈ ਅੰਤ ਹੀ ਨਹੀਂ ਹੈ। ਇਹ ਪੂਰਾ ਚੰਦੋਏ ਦੀ ਤਰ੍ਹਾਂ ਤਨਿਆ ਪਿਆ ਹੈ ਜੀ। ਵਿਣ ਥੰਮਾ ਗਗਨ ਰਹਾਏ ਸ਼ਬਦ ਨਿਸ਼ਾਨਿਆ, ਸੂਰਜ ਚੰਦ ਉਪਾਏ ਜੋਤ ਸਮਾਣਿਆ। ਬਿਨਾਂ ਥੰਮਲਿਆਂ ਤੋਂ ਪਿਲਰ ਤੋਂ ਇਹ ਧਰਤੀ ਤੇ ਇਹ ਅਸਮਾਨ ਦੇਖੋ ਐ ਤਨਿਆ ਪਿਆ। ਕਮਾਲ ਦੀ ਗੱਲ ਹੈ, ਧਰਤੀ ਕਿਹਦੇ ਉੱਤੇ ਖੜੀ ਹੈ? ਬਿਲਕੁਲ ਆਹ ਸਾਰੀ ਗ੍ਰੈਵੀਟੇਸ਼ਨਲ ਫੋਰਸ, ਇਹ ਤਾਕਤਾਂ, ਇਹ ਖਿੱਚ, ਇੱਕ ਦੂਸਰੇ ਵਿੱਚ ਘੁੰਮਣਾ, ਇਹ ਪ੍ਰਕਰਮਾ ਕਰਨੀ, ਇਹ ਕਿੰਨੀ ਕੁ ਖੂਬਸੂਰਤੀ ਹੈ। ਵਿਣ ਥੰਮਾ ਗਗਨ ਰਹਾਏ ਸ਼ਬਦ ਨਿਸ਼ਾਨਿਆ, ਇੱਥੇ ਗਗਨ ਦਾ ਮਤਲਬ ਆਕਾਸ਼ ਨਹੀਂ ਹੈ, ਇਹ ਸਾਰਾ ਮੰਡਲ ਹੈ, ਇਹ ਸਾਰਾ ਬ੍ਰਹਿਮੰਡ ਜਿਹਨੂੰ ਕਹਿੰਦੇ ਨਾ ਬ੍ਰਹਿਮੰਡ। ਬਿਨਾਂ ਥੰਮਲਿਆਂ ਤੋਂ ਇਹ ਬ੍ਰਹਿਮੰਡ ਬਣਾ ਦਿੱਤਾ ਤੇ ਸ਼ਬਦ ਹੁਕਮ ਆਪਣਾ ਵਜਾ ਦਿੱਤਾ ਭਾਈ, ਹੁਕਮ ਰੂਪ ਨਗਾੜਾ, ਇਹ ਸਾਰਾ ਕੁਝ ਹੁਕਮ ਦੇ ਵਿੱਚ ਹੈ। ਭੈ ਵਿੱਚ ਅਗਨ ਵਹੈ ਸਦ ਵਾਓ, ਭੈ ਵਿੱਚ ਸਭ ਕੁਛ ਹੈ ਜੀ, ਭੈ ਵਿੱਚ ਧਰਤੀ ਦੱਬੀ ਭਾਰ, ਇਹ ਸਭ ਕੁਛ ਉਹਦੇ ਹੁਕਮ ਵਿੱਚ ਹੈ। ਸ਼ਬਦ ਦਾ ਮਤਲਬ ਹੁਕਮ। ਅੱਗੇ ਮਹਾਰਾਜ ਜੀ ਕਿਰਪਾ ਕਰਦੇ ਨੇ, ਸੂਰਜ ਚੰਦ ਉਪਾਏ ਜੋਤ ਸਮਾਣਿਆ, ਇਹ ਚੰਦ ਤੇ ਸੂਰਜ ਉਹਨੇ ਬਣਾਏ ਨੇ, ਸੂਰਜ ਦੀ ਰੋਸ਼ਨੀ ਤੋਂ ਚੰਦਰਮਾ ਚਮਕਦਾ ਹੈ, ਇਸ ਤਰ੍ਹਾਂ ਹੀ ਰੱਬ ਦੀ ਚਾਨਣ ਤੋਂ ਬੰਦੇ ਚਮਕਦੇ ਨੇ। ਜਿਵੇਂ ਚੰਦਰਮਾ ਦਾ ਆਪਣਾ ਕੋਈ ਚਾਨਣ ਨਹੀਂ, ਇਸ ਤਰ੍ਹਾਂ ਬੰਦਿਆ ਤੇਰਾ ਕੋਈ ਚਾਨਣ ਨਹੀਂ ਆਪਣਾ, ਸੂਰਜ ਕਰਕੇ ਚੰਦਰਮਾ ਹੈ, ਸਭ ਕੁਛ ਉਹਨੇ ਬਣਾਇਆ ਤੇ ਰੱਬ ਕਰਕੇ ਤੂੰ ਹੈ ਜੀ। ਕੀਏ ਰਾਤ ਦਿਨੰਤ ਚੋਜ ਵਿਡਾਣਿਆ, ਤੀਰਥ ਧਰਮ ਵਿਚਾਰ ਨਾਵਣ ਪੁਰ ਬਾਣਿਆ। ਦਿਵਸ ਰਾਤ ਦੋਏ ਦਾਈ ਦਾਇਆ ਖਿਲੈ ਸਗਲ ਜਗਤ, ਇਹ ਚੋਜ ਕੀਤੇ ਨੇ, ਕੀਤੇ ਰਾਤ ਦਿਨੰਤ ਚੋਜ ਵਿਡਾਣਿਆ, ਰਾਤ ਸੋਣ ਵਾਸਤੇ ਤੇ ਦਿਨ ਕਾਰਜ ਵਾਸਤੇ, ਦਿਨ ਰਾਤ ਬਣਾਏ ਨੇ। ਤੀਰਥ ਧਰਮ ਵਿਚਾਰ ਨਾਵਣ ਪੁਰ ਬਾਣਿਆ, ਤੀਰਥ ਬਣਾਏ, ਧਰਮਾਂ ਦੀ ਵਿਚਾਰ ਬਣਾਈ ਤੇ ਤੀਰਥ ਉੱਤੇ ਜਿਹੜੇ ਨਾਵਣ ਆਉਂਦੇ ਹੈ, ਜਿਹੜੇ ਇਹ ਪੁਰਬਾਣਿਆ, ਪੁਰਬਲੇ ਕਰਮ ਚੰਗੇ, ਸਾਰਾ ਕੁਝ ਇਹ ਸਾਰਾ ਧਰਮ ਦਾ ਖੇਡ ਉਹ ਰੱਬ ਦਾ ਬਣਾਇਆ ਹੈ ਜੀ। ਤੁਦ ਸਾਰੇ ਅਵਰ ਨਾ ਕੋਏ ਕੇ ਆਖ ਵਖਾਣਿਆ, ਸੱਚੇ ਤਖਤ ਨਿਵਾਸ ਹੋਰ ਆਵਣ ਜਾਣਿਆ। ਮੈਂ ਸਾਰੇ ਪਾਸੇ ਵੇਖ ਲਿਆ, ਮੈਂ ਚਾਰੇ ਕੁੰਟਾਂ ਭਾਲੀਆਂ, ਤੁਦ ਜੇਵੜ ਨਾ ਸਾਈਆਂ, ਤੇਰੇ ਵਰਗਾ ਹੈ ਹੀ ਨੀ। ਮੈਂ ਦੱਸਿਓ ਮਾਰਗ ਸੰਤੋ ਕਿਉਂ ਪ੍ਰਭੂ ਮਿਲਾਈ ਆ, ਮੈਨੂੰ ਉਹ ਦਰ ਕਿੱਥੋਂ ਮਿਲੇਗਾ, ਕਿਉਂ ਦਾ ਮਤਲਬ ਕਿਵੇਂ ਮਿਲੇਗਾ। ਮੈਂ ਸੰਤ ਜਿਨ੍ਹਾਂ ਦੀ ਸੰਗਤ ਤੋਂ ਪੁੱਛਿਆ ਤੇ ਸੰਗਤ ਨੇ ਦੱਸਿਆ, ਤੁਦ ਸਰ ਅਵਰ ਨਾ ਕੋਏ ਕਿ ਆਖ ਵਖਾਣਿਆ, ਕੌਣ ਦੱਸ ਸਕਦਾ, ਨਾਨਕ ਕਾਗਦ ਲਖਮਣਾ ਪੜ ਪੜ ਕੀਚੈ ਭਾਓ, ਮੱਸੂ ਤੋਟ ਨਾ ਆਵੇ ਲੇਖਣ ਪਾਉਣ ਚਲਾਓ, ਭੀ ਤੇਰੀ ਕੀਮਤ ਨਾ ਪਵੈ ਹਉ ਕੇਵੜ ਆਖਾਂ ਨਾ। ਸਾਰੇ ਸਮੁੰਦਰ ਦੀ ਸ਼ਾਈ ਬਣਾ ਲਓ ਤੇ ਸਾਰੀ ਬਨਸਪਤੀ ਦੀਆਂ ਕਲਮਾਂ ਘੜ ਲਓ ਤੇ ਸਾਰੇ ਲਿਖਣ ਵਾਲੇ ਤੇਜ ਲਿਖਾਰੀ ਸੱਦ ਲਓ, ਤਾਂ ਵੀ ਰੱਬ ਤੁਦ ਸਰ ਅਵਰ ਨਾ ਕੋਏ, ਕੋਈ ਦੂਜਾ ਨਹੀਂ ਹੈ, ਮੈਂ ਕੀ ਆਖਾਂ। ਸੱਚੈ ਤਖਤ ਨਿਵਾਸ ਹੋਰ ਆਵਣ ਜਾਣਿਆ, ਕਿ ਇੱਕ ਤੁਸੀਂ ਅਡੋਲ ਹੋ, ਤੁਹਾਡਾ ਤਖਤ ਅਡੋਲ ਹੈ, ਜਿੱਥੇ ਤੁਸੀਂ ਵਸਦੇ ਹੋ ਉਹ ਵੀ ਸੱਚ ਹੈ ਤੇ ਤੁਸੀਂ ਵੀ ਸੱਚ ਹੋ, ਬਾਕੀ ਸਾਰੀ ਦੁਨੀਆਂ ਸਭ ਦੁਨੀਆਂ ਆਵਣ ਜਾਣੀਆਂ, ਇਹ ਸਭ ਆਉਣ ਜਾਣ ਦਾ ਖੇਡ ਹੈ ਜੀ। ਸਲੋਕ ਮਹਿਲਾ ਪਹਿਲਾ, ਨਾਨਕ ਸਾਵਣ ਜੇ ਵਸੈ ਚਹੁ ਉਹ ਮਹਾ ਹੋਏ, ਨਾਗਾਂ ਮਿਰਗਾਂ ਮੱਛੀਆਂ ਰਸੀਆਂ ਕਰ ਤਨ ਹੋਏ। ਬਸ ਜੋ ਤੁਸੀਂ ਹੁਣੇ ਪੜ੍ਹ ਕੇ ਆਏ ਹੋ ਨਾ, ਮਨਮੁਖ ਦੂਜੀ ਤਰਫ ਹੈ, ਵੇਖੋ ਨਦਰ ਨਿਹਾਲ, ਗੁਰਮੁਖ ਤੇ ਮਨਮੁਖ ਦੇ ਵਿੱਚ ਦੇਖੋ ਕਿਹੋ ਜਿਹਾ ਫਰਕ ਹੈ। ਸੰਗਤ ਦੇਖਦਾ ਗੁਰਮੁਖ ਜਨ ਤੇ ਉਹਦੇ ਅੰਦਰ ਵੱਖਰਾ ਅਹਿਸਾਸ ਹੁੰਦਾ, ਉਸੀ ਸੰਗਤ ਨੂੰ ਮਨਮੁਖ ਦੇਖਦਾ ਤੇ ਉਹਦੇ ਅੰਦਰ ਵੱਖਰਾ ਅਹਿਸਾਸ ਹੁੰਦਾ। ਮਨਮੁੱਖਾਂ ਲਈ ਤੇ ਗਾਫਲ ਹੀ ਨੇ ਜੀ, ਪਾਗਲ ਹੀ ਤੁਰੇ ਫਿਰਦੇ ਨੇ, ਅਸੀਂ ਤੁਰੇ ਹੋਏ ਨੇ, ਉਹਨਾਂ ਲਈ ਤੇ ਐਂ ਸਾਰੇ ਪਾਗਲ ਗਾਫਲ। ਮਨ ਗੁਰਮੁਖ ਲਈ ਇਹ ਵੀ ਹੁਕਮ ਤੇ ਉਹ ਵੀ ਹੁਕਮ, ਭਾਵ ਕਿ ਇਹ ਜ਼ਰੂਰੀ ਨਹੀਂ ਹੈ ਕਿ ਪੰਜੇ ਉਂਗਲਾਂ ਬਰਾਬਰ ਨੇ। ਇਸ ਕਰਕੇ ਧੰਨ ਗੁਰੂ ਨਾਨਕ ਦੇਵ ਜੀ ਕਹਿੰਦੇ ਕਿ ਕਿਸੇ ਨਾਲ ਕਿਸੇ ਦਾ ਪਹਿਲੇ ਤੇ ਕੋਈ ਵੀ ਮਿਲਾਪ ਐਵੇਂ ਨਹੀਂ ਕਰ ਸਕਦਾ ਕਿ ਉਹ ਇਵੇਂ ਹੈ ਉਹ ਇਵੇਂ ਹੈ, ਤੇ ਆਪਣੇ ਨਾਲ ਸਾਰਿਆਂ ਦਾ। ਇਹ ਪੰਜੇ ਉਂਗਲਾਂ ਜਦ ਬਰਾਬਰ ਨਹੀਂ ਹੈਗੀਆਂ ਹੱਥ ਦੀਆਂ, ਤੇ ਸਭ ਦੇ ਮਨ ਦੀ ਬਿਰਤੀਆਂ ਬਰਾਬਰ ਨਹੀਂ ਹੋ ਸਕਦੀਆਂ।
ਇਹ ਸਭ ਦੀਆਂ ਵੱਖੋ ਵੱਖਰੀਆਂ ਹੈਗੀਆਂ, ਇਸ ਕਰਕੇ ਕੋਈ ਮਾੜਾ ਕੋਈ ਚੰਗਾ ਨਹੀਂ ਕਿਹਾ ਜਾ ਸਕਦਾ। ਪਰ ਇੱਥੇ ਗੁਰੂ ਸਾਹਿਬ ਨੇ ਨਿਸ਼ਚਾ ਕੀਤਾ ਜੇ ਬਾਣੀ ਦਾ ਨਾਮ ਦਾ ਮੀਂਹ ਵਰਸਦਾ ਤੇ ਗੁਰਮੁਖ ਜਨ ਦੇ ਅੰਦਰ ਕੀ ਪੈਦਾ ਹੁੰਦਾ, ਤੇ ਜੇ ਬਾਣੀ ਦਾ ਨਾਮ ਅੰਮ੍ਰਿਤ ਵਰਸਦਾ, ਜੇ ਮਨਮੁਖ ਦੇਖਦਾ ਤੇ ਉਹਦੇ ਅੰਦਰ ਕਿਹੜੇ ਫੁਰਨੇ ਹੁੰਦੇ ਨੇ। ਸਲੋਕ ਮਹੱਲਾ ਪਹਿਲਾ। ਨਾਨਕ ਸਾਵਣ ਜੇ ਵਸੈ ਚਾਉ ਉਮਾਹਾ ਹੋਏ। ਜਿਸ ਵੇਲੇ ਸਾਵਣ ਦੀ ਵਰਖਾ ਹੁੰਦੀ ਹੈ, ਚਾਰ ਜੀਆਂ ਦੇ ਅੰਦਰ ਉਮੰਗ ਪੈਦਾ ਹੁੰਦੀ ਹੈ। ਕਿਵੇਂ? ਨਾਗਾਂ ਮਿਰਗਾਂ ਮੱਛੀਆਂ ਰੱਸੀਆਂ ਘਰ ਧਨ ਹੋਏ। ਇਹ ਚਾਰ ਜੀਵ ਜੰਤ ਦੱਸੇ ਹੈ। ਕਹਿੰਦੇ ਜਦ ਸਾਵਣ ਹੁੰਦਾ, ਜਿਹੜੇ ਨਾਗ ਹੁੰਦੇ ਆ ਉਹਨਾਂ ਨੂੰ ਤਪਸ਼ ਤੋਂ ਠੰਡ ਮਿਲਦੀ ਹੈ, ਜਿਹੜੇ ਧਰਤੀ ਦੇ ਅੰਦਰ ਬੜੇ ਹੁੰਦੇ ਆ। ਮਿਰਗਾਂ ਮਿਰਗਾਂ ਦੀਆਂ ਡਾਰਾਂ ਭੱਜਦੀਆਂ ਨੇ ਟੇਡੀਆਂ ਮੇਡੀਆਂ, ਪਾਣੀ ਮਿਲਦਾ, ਬੜੀ ਪਿਆਸ ਲੱਗਦੀ ਹੈ ਹਿਰਨ ਨੂੰ। ਤਾਈਓ ਤੇ ਮ੍ਰਿਗ ਤ੍ਰਿਸ਼ਨਾ ਕਰਕੇ ਮਰਦਾ, ਉਹ ਮਿਰਾਜ ਦੇਖਦਾ, ਇਲਿਊਜ਼ਨ ਉਹਨੂੰ ਲੱਗਦਾ ਕਿ ਹੁਣ ਪਾਣੀ ਆਇਆ, ਹੁਣ ਪਾਣੀ ਆਇਆ। ਤੀਸਰਾ ਮੱਛੀਆਂ, ਮੱਛੀਆਂ ਨੂੰ ਬਹੁਤ ਉਮਾ, ਕਿਉਂ? ਕਈ ਸਮੁੰਦਰ ਦੇ ਵਿੱਚ ਰਹਿਣ ਵਾਲੀਆਂ ਮੱਛੀਆਂ, ਜਿਹੜਾ ਸਮੁੰਦਰ ਦਾ ਨਹੀਂ, ਕਈ ਐਸੀ ਮੱਛੀਆਂ ਦੀ ਪ੍ਰਜਾਤੀਆਂ ਨੇ ਜਿਹੜਾ ਮਿੱਠਾ ਪਾਣੀ ਲੋਚਦੀਆਂ ਨੇ ਕਈ ਕਈ ਵਾਰੀ, ਤੇ ਉਹਨਾਂ ਨੂੰ ਸਮੁੰਦਰ ਦੇ ਖਾਰੇ ਪਾਣੀ ਵਿੱਚ ਵੀ ਰੱਬ ਮਿੱਠਾ ਪਾਣੀ ਦਿੰਦਾ ਮੀਂਹ ਵਰਸਾ ਕੇ। ਆਓ ਦੀ ਰੱਬ ਦੀ ਕਰਾਮਾਤ ਹੈ ਭਾਈ, ਦੇਖੋ ਇਹ ਕਿੱਥੋਂ ਤੱਕ ਹੈ। ਨਾਗਾ ਮਿਰਗਾਂ ਮੱਛੀਆਂ ਰੱਸੀਆਂ ਘਰ ਧਨ ਹੋਏ। ਜੇ ਜਿਹੜੇ ਰਸ ਮਾਣਕ ਮਾਣਨ ਵਾਲੇ ਜਿਹੜੇ ਲੋਕਾਂ ਕੋਲ ਚਾਰ ਪੈਸੇ ਵੱਧ ਨੇ, ਉਹ ਫਿਰ ਉਮਾ ਬਣਾਉਂਦੇ ਨੇ ਕਿ ਚਾਰ ਪੈਸੇ ਜੇ ਸੰਪਰਦਾਇ ਟੀਕਿਆਂ ਦੇ ਅਰਥ ਹੋਰ ਪਾਸੇ ਨੇ, ਉਹ ਵੀ ਸਰਵਣ ਕਰ ਲਓ। ਉਹ ਲਿਖਦੇ ਨੇ ਨਾਗਾਂ ਕਿ ਸਮਾਧੀਆਂ ਲਾਉਣ ਵਾਲੇ ਜਿਹੜੇ ਨੇ, ਬੰਦਗੀ ਕਰਨ ਵਾਲੇ ਜਨ, ਜਿਵੇਂ 6-6 ਮਹੀਨੇ ਦੀ ਸਮਾਧੀ ਨਾਗ ਲਾਉਂਦਾ ਧਰਤੀ ਥੱਲੇ, ਬੰਦਗੀ ਕਰਨ ਵਾਲੇ, ਇਹ ਬਿਰਤੀ ਨੂੰ ਹੁੰਦਾ। ਮਿਰਗਾਂ ਕਹਿੰਦੇ ਜਿਹੜੇ ਵਾਣ ਪ੍ਰਸਤ ਹੁੰਦੇ, ਜਿਹੜੇ ਜੰਗਲਾਂ 'ਚ ਚਲੇ ਜਾਂਦੇ, ਉਹਨਾਂ ਨੂੰ। ਇਹਦਾ ਇਹ ਬਾਹਰ ਦਾ ਸਾਵਣ ਨਹੀਂ ਹੈ, ਇਹ ਰੱਬ ਦੇ ਨਾਮ ਦਾ ਸਾਵਣ ਜਦ ਵਰਸਦਾ। ਮੱਛੀਆਂ ਜਿਨ੍ਹਾਂ ਦੇ ਅੰਦਰ ਨਾਮ ਦਾ ਰਸ ਹੁੰਦਾ, ਪ੍ਰੇਮ ਰਸ ਹੁੰਦਾ, ਪ੍ਰੀਤ ਹੁੰਦੀ ਹੈ, ਤੇ ਰੱਸੀਆਂ ਘਰ ਧਨ ਹੋਏ, ਤੇ ਜਿਹੜੇ ਬ੍ਰਹਮ ਗਿਆਨ ਦੇ ਰਸੀ ਹੁੰਦੇ ਆ। ਪਰ ਇਹ ਅਰਥ ਬਣਦੇ ਨਹੀਂ, ਕਿਉਂਕਿ ਅੱਗੇ ਜਾ ਕੇ ਫਿਰ ਚਾਰ ਤਰ੍ਹਾਂ ਦੇ ਜੀਆਂ ਦਾ ਵਿਛੋੜਾ ਦੱਸਿਆ ਇਸੀ ਬਿਰਤੀ ਦਾ, ਕਿ ਜਦ ਮੀਂਹ ਵਰਸਦਾ ਸਾਰੇ ਥੋੜੀ ਖੁਸ਼ ਹੁੰਦੇ ਆ। ਚਾਰ ਤਰ੍ਹਾਂ ਦੇ ਉਦਾਹਰਣ ਲਏ, ਇਹ ਖੁਸ਼ ਹੁੰਦੇ ਆ, ਤੇ ਚਾਰ ਤਰ੍ਹਾਂ ਦੇ ਜਿਹੜੇ ਸੜਦੇ ਬਲਦੇ ਆ ਮੀਂਹ ਪੈਣ ਤੋਂ। ਇਸੀ ਕਰਕੇ ਨਾਮ ਬੰਦਗੀ ਦੇ ਵਿੱਚ ਕਈ ਤਰ੍ਹਾਂ ਦੇ ਜੀ ਖੁਸ਼ ਹੁੰਦੇ ਆ, ਤੇ ਕਈ ਤਰ੍ਹਾਂ ਦੇ ਜੀ ਖੁਸ਼ ਨਹੀਂ ਹੁੰਦੇ ਜੀ। ਮਹਿਲਾ ਪਹਿਲਾ ਨਾਨਕ ਸਾਵਣ ਜੇ ਵਸੈ ਚਾਉ ਵਿਛੋੜਾ ਹੋਏ। ਗਾਈ ਪੁੱਤਾਂ ਨਿਰਤਨਾ ਪੰਥੀ ਚਾਕਰ ਹੋਏ। ਇਸੀ ਤਰ੍ਹਾਂ ਚਾਰ ਤਰ੍ਹਾਂ ਦੇ ਜੀਆਂ ਦੇ ਵਿੱਚ ਇਹ ਵਿਛੋੜਾ ਪੈਦਾ ਕਰਦਾ ਸਾਵਣ। ਨਾਨਕ ਸਾਵਣ ਜੇ ਵਸੈ ਚਾਉ ਵਿਛੋੜਾ ਹੋਏ, ਪਿੱਛੇ ਸੀ ਚਾਉ ਉਮਾਹਾ, ਇੱਥੇ ਚਾਰ ਜੀਆਂ ਨੂੰ ਦੁੱਖ ਹੁੰਦਾ। ਗਾਈ ਪੁੱਤਾਂ, ਇਹਦੇ ਦੋ ਅਰਥ ਕੀਤੇ ਹੈ ਕਿ ਗਾਵਾਂ ਆਪਣੇ ਪੁੱਤਾਂ ਤੋਂ ਭਾਵ ਵਛੜਿਆਂ ਤੋਂ ਵਿਛੜ ਕੇ ਘਾਹ ਚਰਨ ਜਾਂਦੀ ਹੈ ਜਦ ਸਾਵਣ 'ਚ ਘਾਹ ਉੱਗਦਾ। ਦੂਸਰਾ ਇਹਦਾ ਇਹ ਅਰਥ ਕੀਤਾ ਹੈ ਕਿ ਜਿਹੜੇ ਬਲਦ ਹੁੰਦੇ ਹੈ ਉਹ ਬਲਦਾਂ ਨੂੰ ਜੋਤਿਆ ਜਾਂਦਾ ਫਿਰ ਕਿਸਾਨਾਂ ਰਾਹੀਂ ਖੇਤਾਂ ਵਿੱਚ, ਤਾਂ ਵੀ ਬਲਦਾਂ ਦਾ ਵਿਛੋੜਾ ਮਾਂ ਤੋਂ ਹੁੰਦਾ। ਕਹਿੰਦੇ ਇੱਥੇ ਗਾਈ ਪੁੱਤਾਂ ਨਿਰਧਨਾ, ਗਰੀਬ ਦਾ ਕਾਰਜ ਰੁਕ ਜਾਂਦਾ ਭਾਈ, ਜਿਸ ਦਿਨ ਮੀਂਹ ਪੈ ਜਾਵੇ ਉਹਦੀ ਦਿਹਾੜੀ ਖਤਮ ਹੋ ਜਾਂਦੀ ਹੈ। ਫਿਰ ਅੱਗੇ ਪੰਥੀ, ਜਿਹੜਾ ਟਰੈਵਲਰ ਹੁੰਦਾ ਰਸਤੇ ਤੇ ਜਾਣ ਵਾਲਾ, ਮੀਂਹ ਕਰਕੇ ਉਹਨੂੰ ਰੁਕਣਾ ਪੈਂਦਾ। ਚਾਕਰ ਹੋਏ, ਤੇ ਜਿਹੜਾ ਨੌਕਰ ਹੈ ਉਹਨੂੰ ਇਸ ਘਮਾਸਾਨ, ਜਿਹੜਾ ਬਾਹਰ ਮੀਂਹ ਮੌਲਾਧਾਰ ਵਰਸ ਰਿਹਾ ਹੁੰਦਾ, ਚਾਕਰ ਨੂੰ ਚਾਕਰੀ ਕਰਨੀ ਪੈਂਦੀ ਹੈ, ਭਾਵੇਂ ਮੀਂਹ ਹੋਏ ਤੇ ਭਾਵੇਂ ਧੁੱਪ ਹੋਏ। ਇਸ ਕਰਕੇ ਇੱਕ ਤਰ੍ਹਾਂ ਦੀ ਬਿਰਤੀ ਭਾਈ ਸਾਰਿਆਂ ਦੀ ਨਹੀਂ ਹੁੰਦੀ। ਇਹ ਨਹੀਂ ਕਿ ਸਾਰਿਆਂ ਨੂੰ ਇੱਕੋ ਕੰਧ ਨਾਲ ਫੜ ਕੇ ਲਾਈਨ 'ਚ ਖੜਾ ਕਰ ਦਿਓ, ਇਹ ਮਹਾਰਾਜ ਕਹਿੰਦੇ ਕਦੀ ਨਹੀਂ। ਸਾਰੇ ਇੱਕੋ ਇੱਕੋ ਰੱਸੇ ਨਾਲ ਨਹੀਂ ਬੰਨੇ ਜਾ ਸਕਦੇ। ਕਿਸੇ ਦਾ ਮਨ ਕੁਝ ਹੈ ਤੇ ਕਿਸੇ ਦਾ ਮਨ ਕੁਛ ਹੈ, ਤੇ ਮਹਾਰਾਜ ਨੇ ਸਭ ਨੂੰ ਹੀ ਸਤਿਕਾਰ ਕੀਤਾ ਕਿ ਭਾਈ ਇਹ ਰੱਬ ਦੀ ਬਣਾਈ ਹੋਈ ਖੇਡ ਹੈ। ਇਸ ਕਰਕੇ ਮੰਦਾ ਕਿਸ ਨੂੰ ਆਖੀਐ ਜਾਂ ਤਿਸ ਬਿਨ ਕੋਈ ਨਾਹੀਂ, ਉਹਦਾ ਹੁਕਮ ਹੈ ਜੀ। ਪੌੜੀ ਤੂੰ ਸੱਚਾ ਸਚਿਆਰ ਜਿਨ ਸੱਚ ਵਰਤਾਇਆ, ਬੈਠਾ ਤਾੜੀ ਲਾਏ ਕਵਲ ਛਪਾਇਆ। ਤੂੰ ਸੱਚਾ ਸਚਿਆਰ, ਇਹ ਪੌੜੀ ਹੈ, ਪੌੜੀ ਦੇ ਨਾਲ ਸਲੋਕ ਲੱਗੇ ਹੋਏ ਨੇ, ਤੇ ਪੌੜੀ ਦੇ ਵਿੱਚ ਪਤਾ ਲੱਗ ਗਿਆ ਕਿ ਜੋ ਸਲੋਕਾਂ ਦੇ ਵਿੱਚ ਵਿਸ਼ਾ ਆਇਆ ਉਹ ਪੌੜੀ ਦੇ ਵਿੱਚੋਂ ਹੀ ਨਿਕਲਿਆ ਕਿ ਸੱਚ ਕੌਣ ਹੈ ਤੇ ਕੁੜਿਆਰ ਕੌਣ ਹੈ। ਤੂੰ ਸੱਚਾ ਸਚਿਆਰ ਜਿਨ ਸੱਚ ਵਰਤਾਇਆ, ਗੁਰਮੁਖਾਂ ਨੂੰ ਪਤਾ ਕਿ ਕੋਈ ਇਸ ਧਰਤੀ ਤੇ ਸਚਿਆਰ ਹੈ ਵਾਹਿਗੁਰੂ, ਜਿਹਦੇ ਰਾਹੀਂ ਸੱਚ ਨਿਕਲਣਾ।
ਮਨੁੱਖ 100 ਵਾਰੀ ਸੱਚ ਬੋਲਣ ਦਾ ਯਤਨ ਕਰਨ, ਹੋ ਸਕਦਾ ਹੈ ਕਿ ਇੱਕ ਵਾਰੀ ਉਹਨਾਂ ਦੇ ਅੰਦਰ ਦੀ ਹਉਮੈ ਉਹਨਾਂ ਨੂੰ ਝੂਠ ਬੁਲਵਾ ਦੇ, ਪਰ ਸੱਚਾ ਉਹ ਵਾਹਿਗੁਰੂ ਹੈ ਬੈਠਾ ਤਾੜੀ ਲਾਏ ਕਮਲ ਛਪਾਇਆ। ਜਿਸ ਤਰ੍ਹਾਂ ਕਮਲ ਦੇ ਫੁੱਲ ਤੋਂ ਬ੍ਰਹਮਾ ਜੀ ਉਪਜੇ ਨੇ, ਇਹਦਾ ਮਤਲਬ ਇਹ ਮੰਨਿਆ ਗਿਆ ਕਿ ਸਭ ਤੋਂ ਪਹਿਲਾਂ ਕਮਲ ਦਾ ਫੁੱਲ ਆਇਆ, ਫਿਰ ਉਸ ਤੋਂ ਬ੍ਰਹਮਾ ਜੀ ਦੀ ਉਤਪਤੀ ਹੋਈ। ਕਹਿੰਦੇ ਜਦ ਬ੍ਰਹਮਾ ਜੀ ਵੀ ਨਹੀਂ ਆਏ, ਜਦ ਕਮਲ ਸੀ, ਤੇ ਜਦ ਕਮਲ ਵੀ ਨਹੀਂ ਸੀ, ਕਮਲ ਦਾ ਫੁੱਲ ਨਹੀਂ ਸੀ, ਤੇ ਤਾਂ ਵੀ ਉਹ ਛਪਾਇਆ ਹੋਇਆ, ਭਾਵ ਉਸ ਰੂਪ ਦੇ ਵਿੱਚ, ਕਿਉਂਕਿ ਕਮਲ ਪ੍ਰਗਟ ਹੋਇਆ ਤੇ ਤਾਂ ਬ੍ਰਹਮਾ ਜੀ ਨਿਕਲੇ। ਵੇਦ ਇਹ ਆਖਦੇ ਨੇ, ਪੁਰਾਣ ਇਹ ਆਖਦੇ ਨੇ, ਪਰ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਕਿ ਭਾਈ ਜਦ ਕਮਲ ਛਪਾਇਆ, ਜਦ ਕਮਲ ਵੀ ਨਹੀਂ ਖਿੜਿਆ ਹੋਇਆ ਸੀ, ਤੇ ਤਾਂ ਵੀ ਉਹ ਪ੍ਰਭੂ ਹੀ ਹੈ ਸੀ ਜੀ। ਬ੍ਰਹਮੈ ਵੱਡਾ ਕਹਾਏ ਅੰਤ ਨਾ ਪਾਇਆ, ਨਾ ਤਿਸ ਬਾਪ ਨਾ ਮਾਏ ਕਿਨ ਤੂੰ ਜਾਇਆ। ਬ੍ਰਹਮਾ ਜੀ ਆਪਣੇ ਆਪ ਨੂੰ ਵੱਡਾ ਕਹਾਉਂਦੇ ਨੇ, ਦੇਵਤਿਆਂ ਦੇ ਵੱਡੇ ਭਗਤ, ਸਭ ਤੋਂ ਪਹਿਲਾਂ ਜਿਨ੍ਹਾਂ ਨੇ ਵੇਦ ਲਿਖੇ, ਜਿਨ੍ਹਾਂ ਨੇ ਸ੍ਰਿਸ਼ਟੀ ਬਣਾਈ। ਬ੍ਰਹਮਾ ਵੱਡਾ ਕਹਾਏ, ਬ੍ਰਹਮੈ ਵੱਡਾ ਕਹਾਏ ਅੰਤ ਨਾ ਪਾਇਆ, ਪਰ ਬ੍ਰਹਮਾ ਜੀ ਵੀ ਵਾਹਿਗੁਰੂ ਦਾ ਅੰਤ ਨਹੀਂ ਪਾ ਸਕਦੇ। ਨਾ ਤਿਸ ਬਾਪ ਨਾ ਮਾਏ ਕਿਨ ਤੂੰ ਜਾਇਆ, ਕਿਉਂਕਿ ਇਹ ਕਿਹਾ ਹੀ ਨਹੀਂ ਜਾ ਸਕਦਾ, ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਉਹਦਾ ਬਾਪ ਤੇ ਮਾਂ ਕੌਣ ਹੈ? ਉਸ ਵਾਹਿਗੁਰੂ ਦਾ ਕੋਈ ਉਹਦਾ ਅੰਤ ਪਾਰਾਵਾਰ ਨਹੀਂ ਲੱਭ ਸਕਿਆ ਜੀ। ਨਾ ਤਿਸ ਰੂਪ ਨਾ ਰੇਖ ਵਰਨ ਸਬਾਇਆ, ਨਾ ਤਿਸ ਭੁੱਖ ਪਿਆਸ ਰੱਜਾ ਤਾਇਆ। ਸਾਡੇ ਜੀਆਂ ਨੂੰ ਭੁੱਖ ਪਿਆਸ ਹੈ, ਪਰ ਉਸ ਵਾਹਿਗੁਰੂ ਨੂੰ ਨਾ ਤਿਸ ਰੂਪ ਨਾ ਰੇਖ ਵਰਨ ਸਬਾਇਆ। ਇਹ ਸਵੇਰੇ ਵੀ ਦਾਸ ਨੇ ਬੇਨਤੀ ਕੀਤੀ ਸੀ ਕਿ ਉਹ ਜਿਹੜਾ ਨਿਰਗੁਣ ਰੂਪ ਵਾਹਿਗੁਰੂ ਹੈ, ਸਰਗੁਣ ਜੇ ਪ੍ਰਗਟ ਹੋਇਆ ਤੇ ਇੱਥੇ ਗੁਰੂਆਂ ਦੇ ਰੂਪ ਦੇ ਵਿੱਚ, ਇੱਥੇ ਬੜੇ ਬੜੇ ਵੱਖਰੇ ਵੱਖਰੇ ਰੂਪ ਦੇ ਵਿੱਚ, ਕਿਸੇ ਬ੍ਰਹਮ ਗਿਆਨੀਆਂ ਦੇ, ਕਿਸੇ ਸਾਧ ਦੇ, ਕਿਸੇ ਪੈਗੰਬਰ ਦੇ ਰੂਪ ਦੇ ਵਿੱਚ, ਪਰ ਫਿਰ ਵੀ ਉਹ ਜਿਹੜੇ ਇਸ ਧਰਤੀ ਤੇ ਪੈਗੰਬਰ ਵੀ ਆਏ ਨੇ, ਉਹਦੀ ਬਾਤ ਕਰਨ ਵੀ ਆਏ ਨੇ, ਤੇ ਗੁਰੂ ਨਾਨਕ ਸਾਹਿਬ ਕਹਿੰਦੇ ਉਹ ਵੀ ਆ ਕੇ ਉਹਦਾ ਅੰਤ ਨਹੀਂ ਪਾ ਸਕੇ, ਉਹਦਾ ਅੰਤ ਪਾਇਆ ਹੀ ਨਹੀਂ ਜਾ ਸਕਦਾ। ਨਾ ਤਿਸ ਰੂਪ ਨਾ ਰੇਖ ਵਰਨ ਸਬਾਇਆ, ਸਾਰਾ ਕੁਛ ਉਹਦਾ ਬਣਾਇਆ, ਪਰ ਸਾਰਾ ਕੁਛ ਵੀ ਅਸੀਂ ਅੰਤ ਨਹੀਂ ਪਾ ਸਕਦੇ, ਤੇ ਉਹਦਾ ਅੰਤ ਕਿਵੇਂ ਪਾਵਾਂਗੇ? ਨਾ ਤਿਸ ਭੁੱਖ ਨਾ ਪਿਆਸ ਰੱਜਾ ਧਾਇਆ, ਉਹ ਰੱਜਿਆ ਹੀ ਹੈ ਆਪਣੇ ਆਪ ਦੇ ਵਿੱਚ, ਨਾ ਭੁੱਖ ਹੈ ਤੇ ਨਾ ਪਿਆਸ ਹੈ ਜੀ। ਗੁਰਮਹਿ ਆਪ ਸਮੋਏ ਸ਼ਬਦ ਵਰਤਾਇਆ, ਸੱਚੇ ਹੀ ਪਤੀ ਆਏ ਸੱਚ ਸਮਾਇਆ। ਫਿਰ ਕਿਵੇਂ ਦੱਸਾਂਗੇ ਭਾਈ, ਕਿਸੇ ਨੂੰ ਕਿਸੇ ਰੂਪ ਦੇ ਵਿੱਚ ਰੱਬ ਪਿਆਰਾ ਲੱਗਦਾ, ਕੋਈ ਕਿਸੇ ਰੂਪ ਦੇ ਵਿੱਚ ਧਿਆ ਰਿਹਾ, ਕੋਈ ਸੂਰਮੇ ਰੂਪ ਦੇ ਵਿੱਚ, ਕੋਈ ਬਲ ਨੂੰ ਧਿਆ ਰਿਹਾ, ਕੋਈ ਉਹਦੇ ਭੋਜਨ ਨੂੰ, ਕੋਈ ਉਹਦੀਆਂ ਦਾਤਾਂ ਨੂੰ ਧਿਆ ਰਿਹਾ, ਕੋਈ ਕਿਸੇ ਰੂਪ ਦੇ ਵਿੱਚ ਧਿਆ ਰਿਹਾ, ਕਿਸੇ ਦੇ ਲਈ ਮੀਂਹ ਪੈਣਾ ਉਮਾਹ ਹੈ, ਕਿਸੇ ਲਈ ਮੀਂਹ ਪੈਣਾ ਵਿਛੋੜਾ ਦੁੱਖ ਹੈ। ਇਸ ਕਰਕੇ ਰੱਬ ਜਿਸ ਨੂੰ ਜਿਸ ਰੂਪ ਦੇ ਵਿੱਚ ਦਿਸ ਰਿਹਾ, ਉਹ ਉਹਦੇ ਰੂਪ ਦੇ ਵਿੱਚ ਹੀ ਧਿਆਈ ਜਾ ਰਿਹਾ, ਉਹ ਉਸੇ ਰੂਪ ਦੇ ਵਿੱਚ ਹੀ ਗਾਈ ਜਾ ਰਿਹਾ। ਇਸ ਕਰਕੇ ਹੋਰ ਕਿਤੇ ਤੁਦਨੋ ਗਾਮਨ ਸੇਵੈ ਚਿਤਨਾ ਆਵਨ ਨਾਨਕ, ਕਿਆ ਵਿਚਾਰੇ ਭਾਈ, ਉਸ ਵਾਹਿਗੁਰੂ ਦਾ ਅੰਤ ਨਹੀਂ ਹੈ। ਇਸ ਕਰਕੇ ਗੁਰਮਹਿ ਆਪ ਸਮੋਏ ਸ਼ਬਦ ਵਰਤਾਇਆ, ਜੇ ਕੁਛ ਉਸ ਰੱਬ ਦੇ ਨਿਰਗੁਣ ਸਰੂਪ ਨੂੰ ਦੇਖਣਾ, ਤੇ ਫਿਰ ਭਾਈ ਗੁਰਦਾਸ ਜੀ ਕਹਿੰਦੇ ਆ ਇੱਕ ਬਾਬਾ ਅਕਾਲ ਰੂਪ। ਅਕਾਲ ਤੇ ਕੋਈ ਨਹੀਂ ਹੋ ਸਕਦਾ, ਅਕਾਲ ਤੇ ਉਹ ਆਪ ਹੀ ਹੈ, ਉਹ ਵਾਹਿਗੁਰੂ ਆਪ ਹੀ ਹੈ ਅਕਾਲ। ਹਾਂ, ਜੇ ਉਹਦਾ ਰੂਪ ਵੇਖਣਾ ਤੇ ਫਿਰ ਗੁਰੂ ਨਾਨਕ ਸਾਹਿਬ ਨੂੰ ਵੇਖ ਲਓ, ਕਿਉਂਕਿ ਭਾਈ ਗੁਰਦਾਸ ਜੀ ਨੇ ਕਹਿੰਦੇ ਕਿ ਉਹਦੇ ਰੂਪ ਦੇ ਵਿੱਚ ਜੇ ਕੋਈ ਪ੍ਰਗਟ ਹੋਇਆ, ਗੁਰਮਹਿ ਆਪ ਸਮੋਏ, ਆਪਣਾ ਆਪ ਜੇ ਸਮੋਇਆ, ਸ਼ਬਦ ਵਰਤਾਇਆ, ਗੁਰੂ ਰਾਹੀਂ ਇੱਥੇ ਸ਼ਬਦ ਦਾ ਮੀਂਹ ਵਰਤਾਇਆ, ਸਾਰੇ ਪਾਸੇ ਚੌਂ ਜੁਗੀ ਇਹ ਅੰਮ੍ਰਿਤ ਹੈ, ਗੁਰ ਅੰਮ੍ਰਿਤ ਭਿੰਨੀ ਦੇਹੁਰੀ, ਅੰਮ੍ਰਿਤ ਬੁਰਕੇ ਰਾਮ ਰਾਜੇ, ਗੁਰੂ ਦਾ ਜੀਵਨ ਹੀ ਅੰਮ੍ਰਿਤ ਹੈ, ਰੱਬ ਦਾ ਦਿੱਤਾ ਹੋਇਆ, ਸੱਚੇ ਹੀ ਪਤੇ ਆਏ ਸੱਚ ਸਮਾਇਆ। ਗੁਰੂ ਹੀ ਸੱਚ ਦੇ ਵਿੱਚ ਪਤੇ ਆਏ ਗਏ, ਰੱਬ ਦੀ ਖੁਸ਼ੀ ਲਈ ਉਹਨਾਂ ਨੇ, ਤੇ ਗੁਰੂ ਹੀ ਸੱਚ ਦੇ ਵਿੱਚ ਸਮਾਏ ਗਏ। ਇਸ ਕਰਕੇ ਸਤਿਪੁਰਖ ਜਿਨ ਜਾਣਿਆ ਸਤਿਗੁਰ ਤਿਸਕਾ ਨਾਉ, ਜਿਨੇ ਸਤਿਪੁਰਖ ਨੂੰ ਜਾਣਿਆ ਉਹ ਸਤਿਗੁਰੂ ਜੀ ਨੇ ਜੀ। ਸਲੋਕ ਮਹਿਲਾ ਪਹਿਲਾ, ਵੈਦ ਬੁਲਾਇਆ ਵੈਦਗੀ, ਪਕੜ ਟੰਡੋਲੇ ਬਾਂ, ਭੋਲਾ ਵੈਦ ਨਾ ਜਾਣੀ
ਕਰਕ ਕਲੇਜੇ ਮਾਹੇ। ਅਸੀਂ ਸਿਰਫ ਹੁਣ ਪੌੜੀਆਂ ਦੀ ਗੱਲ ਕਰਦੇ ਹਾਂ, 27 ਪੌੜੀਆਂ ਧੰਨ ਗੁਰੂ ਨਾਨਕ ਦੇਵ ਜੀਆਂ ਦੀਆਂ ਇਸ ਵਾਰ ਦੇ ਵਿੱਚ। ਪ੍ਰੋਫੈਸਰ ਸਾਹਿਬ ਸਿੰਘ ਕਹਿੰਦੇ ਇਸ ਵਾਰ ਨੂੰ ਪੜ੍ਹਨ ਲੱਗਿਆਂ ਮਾਝ ਕੀ ਵਾਰ ਨਾਲ ਰੱਖ ਲਿਓ, ਕਿਉਂਕਿ ਇਹ ਵਾਰ ਅਤੇ ਮਾਝ ਕੀ ਵਾਰ ਜਿਹੜੀ ਅਸੀਂ ਪਿੱਛੇ ਪੜ੍ਹ ਕੇ ਆਏ ਹਾਂ ਬਹੁਤ ਸਿਮਿਲਰ, ਕਿਉਂਕਿ ਕੋਈ ਵਿਚਾਰ ਖਿਆਲ ਹੈ। ਹਾਂ, ਆਸਾ ਕੀ ਵਾਰ ਜਿਹੜੀ ਰੋਜ਼ ਪੜ੍ਹੀ ਜਾਂਦੀ ਹੈ ਗੁਰਦੁਆਰਿਆਂ ਦੇ ਵਿੱਚ, ਜਿਹੜੀ ਸਾਡੀ ਪੰਥਕ ਰਹਿਣੀ ਹੈ, ਉਹ ਇਸ ਲਈ ਪੜ੍ਹੀ ਜਾਂਦੀ ਹੈ ਕਿ ਉਹਦੇ ਵਿੱਚ ਜਿਹੜੀ ਸਾਡੀ ਰੋਜ਼ ਦੀ ਕਿਰਿਆਚਾਰਤਾ ਹੈ ਨਾ, ਅਸੀਂ ਰੋਜ਼ ਕੀ ਕਰਨਾ, ਜੀਵਨ ਕਿਵੇਂ ਬਤੀਤ ਕਰਨਾ, ਕਿਵੇਂ ਸੱਚ ਮਾਰਗ 'ਤੇ ਤੁਰਨਾ, ਕਿਵੇਂ ਬਾਹਰੋਂ ਭੇਖ ਨਹੀਂ, ਭੇਖ ਤੋਂ ਬਚ ਕੇ ਅੰਦਰ ਸੱਚ ਦੀ ਕਮਾਈ। ਹਾਂ, ਜੇ ਕੋਈ ਭੇਖੀ ਵੀ ਤੁਰ ਕੇ ਆ ਰਿਹਾ, ਫਿਰ ਉਹਦੇ ਨਾਲ ਵੀ ਕਿਵੇਂ ਨਜਿੱਠਣਾ, ਕਿ ਐਂ ਨਹੀਂ ਕਿ ਉਹਨੂੰ ਧੱਕੇ ਮਾਰ ਕੇ ਕੱਢਣਾ, ਕਿ ਉਹਨੂੰ ਵੀ ਪ੍ਰੇਮ ਰੰਗ ਦੇ ਵਿੱਚ ਗਲਵੱਖੜੀ ਕਿਵੇਂ ਪਾ ਕੇ ਅਤੇ ਗੁਰੂ ਦੇ ਸ਼ਬਦ ਦੀ ਪ੍ਰੀਤ ਦੇਣੀ ਹੈ। ਪਰ ਇਹ ਵਾਰਾਂ ਬਿਲਕੁਲ ਵੱਖਰੀਆਂ ਨੇ, ਇਹਨਾਂ ਦੇ ਮਜ਼ਮੂਨ ਬਿਲਕੁਲ ਵੱਖਰੇ ਚੱਲਦੇ ਨੇ, ਉਡਾਰੀਆਂ ਵੱਖਰੀਆਂ ਨੇ। ਔਰ ਪ੍ਰੋਫੈਸਰ ਸਾਹਿਬ ਸਿੰਘ ਕਹਿੰਦੇ ਐਮਨਾਬਾਦ ਦੀ ਜਦ ਤੀਸਰੀ ਜੰਗ ਹੋਈ ਹੈ ਨਾ, ਐਮਨਾਬਾਦ ਦੇ ਵਿੱਚ ਜਿਹੜੀ 1521 ਈਸਵੀ ਦੇ ਵਿੱਚ ਹੋਈ ਹੈ, ਜਦ ਧੰਨ ਗੁਰੂ ਨਾਨਕ ਸਾਹਿਬ ਵਾਹਿਗੁਰੂ ਜਦ ਚੌਥੀ ਜੰਗ ਐਮਨਾਬਾਦ ਦੀ ਹੋਈ, ਕਿ ਆਖਰੀ ਜੰਗ ਬਾਬਰ ਨੇ ਹਮਲਾ ਕੀਤਾ ਚੌਥੀ ਵਾਰ, ਅਤੇ ਗੁਰੂ ਨਾਨਕ ਸਾਹਿਬ ਦੀ ਉਹ ਤੀਸਰੀ ਉਦਾਸੀ ਸੀ, ਅਤੇ ਜਦ ਸਤਿਗੁਰੂ ਜੀ ਤੀਸਰੀ ਉਦਾਸੀ ਤੋਂ ਬਾਅਦ ਚੌਥੀ ਉਦਾਸੀ ਕਰਕੇ ਕਰਤਾਰਪੁਰ ਦੀ ਧਰਤੀ 'ਤੇ ਟਿਕੇ ਨੇ, ਅਤੇ ਜਿਸ ਤਰ੍ਹਾਂ ਜਪ ਜੀ ਸਾਹਿਬ ਜਪ ਬਾਣੀ ਸਭ ਤੋਂ ਅੰਤਲੀ ਕਰਤਾਰਪੁਰ ਦੀ ਮੰਨੀ ਗਈ ਹੈ, ਵਿਦਵਾਨ ਕਹਿੰਦੇ ਆ ਭਾਈ, ਭਾਵੇਂ ਕਿ ਸਤਿਗੁਰੂ ਜੀ ਨੇ ਵੱਖ ਵੱਖ ਥਾਂ 'ਤੇ ਉਚਾਰੀਆਂ ਹੋਣ ਉਹਨਾਂ ਦੀਆਂ ਪੌੜੀਆਂ, ਪਰ ਉਹਨੂੰ ਪੂਰਨ ਰੂਪ ਦਿੱਤਾ ਕਰਤਾਰਪੁਰ 'ਚ, ਕਿਉਂਕਿ ਉਸ ਤੋਂ ਪਹਿਲਾਂ ਔਥੈਂਟਿਸਿਟੀ ਸਾਨੂੰ ਹੋਰ ਕਿੱਥੋਂ ਨਹੀਂ ਮਿਲਦੀ। ਸਿਰਫ ਭਾਈ ਗੁਰਦਾਸ ਜੀ ਕਹਿੰਦੇ ਆ ਕਿ ਕਰਤਾਰਪੁਰ ਧਰਮਸਾਲ, ਜਿਹੜੀ ਗੁਰੂ ਨਾਨਕ ਸਾਹਿਬ ਨੇ ਧਰਮਸਾਲ ਕਰਤਾਰਪੁਰ ਬਣਾਈ ਸੀ, ਅਤੇ ਉਸੀ ਧਰਮਸ਼ਾਲ ਦੇ ਵਿੱਚ ਸੂਦਰ ਆਰਤੀ ਗਾਵੀ ਹੈ ਅੰਮ੍ਰਿਤ ਵੇਲੇ ਜਾਪ ਉਚਾਰਾ। ਇਸ ਕਰਕੇ ਇਹ ਦੋ ਵਾਰਾਂ ਪਹਿਲਾਂ ਪ੍ਰੋਫੈਸਰ ਸਾਹਿਬ ਸਿੰਘ ਕਹਿੰਦੇ ਆ ਕਿ ਮਲਾਰ ਕੀ ਵਾਰ ਇਹ ਵਾਲੀ ਉਚਾਰੀ ਗਈ ਪੌੜੀਆਂ, 27 ਪੌੜੀਆਂ ਬਿਲਕੁਲ ਅੰਤਲੀ ਵਾਰ ਮੰਨੀ ਗਈ ਹੈ ਇਹਨੂੰ, ਔਰ ਇਸ ਤੋਂ ਬਾਅਦ ਫਿਰ ਸਤਿਗੁਰੂ ਜੀ ਨੇ ਮਾਝ ਕੀ ਵਾਰ ਰੱਖੀ ਹੈ। ਸਿਰਫ ਮੈਂ ਪੌੜੀਆਂ ਦਾ ਜ਼ਿਕਰ ਕਰ ਰਿਹਾ। ਇਸ ਕਰਕੇ ਇਸ ਵਾਰ ਦੇ ਵਿੱਚ ਤੁਹਾਨੂੰ ਇੰਨੇ ਜ਼ਿਆਦਾ ਪੌੜੀਆਂ ਦੇ ਮਜ਼ਮੂਨ ਮਿਲਣਗੇ, ਪਰ ਸਲੋਕਾਂ ਦੀ ਗੱਲ ਨਾ ਕਰਿਓ ਕਿ ਸਲੋਕ ਤੇ ਫਿਰ ਇਹ ਤੇ ਬਚਪਨ ਵਾਲਾ ਆ ਗਿਆ ਸਤਿਗੁਰੂ ਜੀ ਦਾ, ਕਿਉਂਕਿ ਸਲੋਕ ਧੰਨ ਗੁਰੂ ਅਰਜੁਨ ਸਾਹਿਬ ਜੀ ਨੇ ਦਰਜ ਕੀਤੇ ਨੇ ਬਾਅਦ ਦੇ ਵਿੱਚ। ਮੈਂ ਸਿਰਫ ਪੌੜੀਆਂ ਦੀ ਗੱਲ ਕਰ ਰਿਹਾ, ਸਿਰਫ ਤੁਸੀਂ ਪੌੜੀਆਂ ਦੇ ਨਜ਼ਰੀਏ ਤੋਂ ਦੇਖਿਓ ਕਿ ਸਤਿਗੁਰੂ ਜੀ ਨੇ ਆਪਣੇ ਜੀਵਨ ਦਾ ਸਾਰਾ ਸਰਮਾਇਆ, ਸਾਰਾ ਅਹਿਸਾਸ, ਸਾਰਾ ਅਨੁਭਵ, ਕਿ ਜਿਸ ਤਰ੍ਹਾਂ ਰਾਵੀ ਦਰਿਆ ਦੇ ਕੰਢੇ ਬੈਠ ਕੇ ਪੌੜੀਆਂ ਚੱਲਣਗੀਆਂ ਇਤਿਹਾਸਕ, ਵਾਹਿਗੁਰੂ ਸਲੋਕ ਚੱਲਣਗੇ ਇਤਿਹਾਸਕ, ਪਰ ਪੌੜੀਆਂ ਚੱਲਣਗੀਆਂ ਜਿਸ ਤਰ੍ਹਾਂ ਇੱਕ ਏਕਾਂਤ 'ਚ ਬੈਠੇ ਹੋਏ ਰਾਵੀ ਦਰਿਆ ਦੇ ਕੰਢੇ ਸਤਿਗੁਰੂ ਜੀ ਆਪਣੀ ਮੌਜ ਦੇ ਵਿੱਚ ਉਸ ਪ੍ਰਭੂ ਨਾਲ ਗੱਲਾਂ ਕਰਦੇ ਹੋਏ ਉਹ ਉਚਾਰ ਰਹੇ ਨੇ। ਇਸ ਕਰਕੇ ਕਈ ਵਾਰੀ ਤੁਹਾਨੂੰ ਲੱਗੇਗਾ ਕਿ ਭਾਈ ਪੌੜੀ ਦੇ ਨਾਲ ਤੇ ਸਲੋਕ ਦੀ ਗੱਲ ਜੀ ਨਹੀਂ ਬਣਦੀ। ਪੌੜੀਆਂ ਨੂੰ ਸਿਰਫ ਭਾਵ ਅਰਥ ਰੂਪ 'ਚ ਸਮਝ ਸਕਦੇ ਹਾਂ, ਸਲੋਕ ਤੇ ਅਸੀਂ ਇਤਿਹਾਸਕ ਵੀ ਸਮਝ ਸਕਦੇ ਹਾਂ। ਇਹ ਇਤਿਹਾਸਕ ਸਲੋਕ ਹੈ। ਧੰਨ ਗੁਰੂ ਨਾਨਕ ਸਾਹਿਬ ਜੀ ਨੇ ਖਾਣਾ ਪੀਣਾ ਛੱਡ ਦਿੱਤਾ, ਸਰੀਰ ਦੀ ਹਾਲਤ ਜਿਹੜੀ ਸੀ ਸਤਿਗੁਰ ਜੀ ਦੀ ਉਹ ਕਮਜ਼ੋਰ ਦਿਸਣ ਲੱਗ ਗਈ, ਉਚਾਟ ਮਯੂਸ ਬਹਿਣ ਲੱਗ ਗਏ, ਨਾ ਖੇਡਣਾ, ਨਾ ਉੱਠਣਾ ਬਹਿਣਾ, ਨਾ ਕਿੱਥੇ। ਤੇ ਵੈਦ ਜੀ ਨੂੰ ਬੁਲਾਇਆ ਗਿਆ ਕਿ ਇਹਨਾਂ ਦੀ ਬਾਂਹ ਟਟੋਲ ਕੇ ਫੜੋ। ਉਹਦੇ ਇਸ ਤੋਂ ਪਹਿਲਾਂ ਸ਼ਬਦ ਪੜ੍ਹਾਂ ਆ ਅਸੀਂ ਕਿ ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲੱਗਾ ਤਨ ਧਾਏ, ਵੈਦ ਨਾ ਭੋਲੇ ਦਾਰੂ ਲਾਏ। ਇਹੀ ਉਹਦੇ ਮਜ਼ਮੂਨ ਦਾ ਸਲੋਕ ਮਹੱਲਾ ਪਹਿਲਾ। ਵੈਦ ਬੁਲਾਇਆ, ਵੈਦ ਕੀ, ਵੈਦ ਜੀ ਨੂੰ ਬੁਲਾਇਆ ਗਿਆ ਵੈਦਗੀ ਕਰਨ ਲਈ। ਵੈਦਗੀ ਦਾ ਮਤਲਬ ਡਾਕਟਰ ਦੀ ਡਾਕਟਰੀ ਕਰੀਏ, ਇੰਜੀਨੀਅਰ ਦੀ ਇੰਜੀਨੀਅਰਿੰਗ। ਇਸ ਕਰਕੇ ਵੈਦਗੀ ਆਖਿਆ ਕਿ ਤੁਸੀਂ ਦੇਖੋ ਆਪਣੀ ਵਿਦਿਆ ਵਿੱਚੋਂ ਪਕੜ ਢੰਡੋਲੇ ਬਾਹਾਂ। ਪਿਤਾ ਮਹਿਤਾ ਕਾਲੂ ਜੀ ਕਹਿੰਦੇ ਆ ਨਾਨਕ ਜੀ ਦੀ ਬਾਂਹ ਚੱਕ ਕੇ ਵੇਖੋ ਨਬਜ਼ ਕੀ ਕਹਿੰਦੀ ਹੈ। ਨਬਜ਼ ਦਾ ਗਿਆਨ ਸਾਡੀ ਧਰਤੀ ਦਾ ਸਭ ਤੋਂ ਪੁਰਾਣਾ ਗਿਆਨ ਹੈ। ਅੱਜ ਭਾਵੇਂ ਅਸੀਂ ਇਸ ਗਿਆਨ, ਇਸ ਆਯੁਰਵੇਦ ਤੋਂ ਟੁੱਟਦੇ ਜਾ ਰਹੇ ਹਾਂ, ਪਰ ਪੁਰਾਣੇ ਸਮਿਆਂ ਦੇ ਵਿੱਚ ਵੀ ਇਹ ਮੰਨਿਆ ਜਾਂਦਾ ਸੀ ਕਿ ਜੇ ਕੋਈ ਅੰਦਰ ਵੈਦ ਬੈਠਾ ਨਾ, ਸੱਚਾ ਗਿਆਨ ਰੱਖਣ ਵਾਲਾ, ਰੱਸੀ ਬੰਨ ਕੇ ਵੀ ਨਬਜ਼ ਬੰਨ ਤੋਂ ਬਾਹਰ ਰੱਸੀ ਰਾਹੀਂ ਵੀ ਵੈਦ ਜਿਹੜਾ ਫੜ ਲੈਂਦਾ ਸੀ ਕਿ ਇਹਦੇ ਅੰਦਰ ਕੀ ਪਰੇਸ਼ਾਨੀ ਹੈ। ਇੱਕ ਵਾਰੀ ਵੱਡੇ ਵੈਦ ਨਾਲ ਮੈਨੂੰ ਡਾਕਟਰ ਗਗਨਦੀਪ ਸਿੰਘ ਨੇ ਦੱਸਿਆ ਸੀ, ਗੋਪਾਲ ਵਾਲੇ, ਕਿ ਐਵੇਂ ਹੋਇਆ ਸੀ ਕਿਸੇ ਵੱਡੇ ਵੈਦ ਨਾਲ, ਕਿਹਾ ਤੁਸੀਂ ਅੰਦਰ ਬੈਠੋ, ਅਸੀਂ ਰੱਸੀ ਨਾਲ ਬਾਹਰੋਂ ਬੰਦੇ ਦੀ ਨਬਜ਼ ਨਾਲ ਬੰਨਿਆ ਅਤੇ ਤੁਸੀਂ ਦੱਸਿਓ। ਜਦ ਰੱਸੀ ਬੰਨੀ ਗਈ, ਕਹਿੰਦੇ ਹੁਣ ਰੱਸੀ ਫੜ ਕੇ ਦੱਸੋ ਕਿ ਨਬਜ਼ ਕੀ ਕਹਿੰਦੀ ਹੈ। ਅੰਦਰ ਜਿਹੜਾ ਵੈਦ ਕੀ ਸੀ,
ਉਹ ਕਹਿੰਦਾ ਇਹ ਬੰਦੇ ਦੀ ਬਾਹ ਨਾਲ ਨਹੀਂ ਬੰਨਿਆ ਤੁਸੀਂ। ਔਰ ਸੱਚ ਇਹੀ ਸੀ। ਕਹਿੰਦੇ ਫਿਰ ਇਹ ਕਿਹਦੀ ਹੈ? ਕਹਿੰਦੇ ਇਹ ਬਾਹਰ ਬਿੱਲੀ ਬੰਨੀ ਹੋਈ ਹੈ। ਮਤਲਬ ਵੈਦਕੀ ਦਾ ਗਿਆਨ ਇੰਨਾ, ਔਰ ਵਾਕਈ ਬਾਹਰ ਬਿੱਲੀ ਦੇ ਪੈਰ ਨਾਲ ਰੱਸੀ। ਇਹ ਗਿਆਨ ਕੋਈ ਛੋਟਾ ਗਿਆਨ ਨਹੀਂ ਹੈ। ਜਦ ਧੰਨ ਗੁਰੂ ਨਾਨਕ ਸਾਹਿਬ ਜੀ ਕੋਲ ਕੋਈ ਵੈਦ ਜੀ ਆ ਰਹੇ ਨੇ, ਪਰ ਗੁਰੂ ਨਾਨਕ ਸਾਹਿਬ ਫਿਰ ਉਸ ਵੈਦ ਦੇ ਰਾਹੀਂ ਸਾਨੂੰ ਕੀ ਉਪਦੇਸ਼ ਦੇ ਰਹੇ ਨੇ, ਸੁਣੋ। ਵੈਦ ਬੁਲਾਇਆ ਵੈਦ ਕੀ ਪਕੜ ਢੰਡੋਲੇ ਬਾਹਾਂ, ਭੋਲਾ ਵੈਦ ਨਾ ਜਾਣਨੀ ਕਰਕ ਕਲੇਜੇ ਮਾਹੇ। ਆਓ ਵੈਦ ਜੀ, ਜਿਹੜੇ ਤੁਸੀਂ ਰੋਗ ਫੜਨ ਆਇਓ ਉਹ ਰੋਗ ਬਾਹਰ ਦੇ ਨਹੀਂ ਹੈਗੇ, ਮੈਨੂੰ ਰੋਗ ਅੰਦਰ ਦੀ ਪੀੜਾ ਹੈ, ਅੰਦਰ ਦਾ ਸੂਲ ਵਿਛੋੜੇ ਦਾ। ਇਹਦਾ ਅਸਰ ਤੁਸੀਂ ਨਬਜ਼ ਵਿੱਚੋਂ ਨਹੀਂ ਫੜ ਸਕਦੇ, ਇਹ ਅਸਰ ਮੇਰੇ ਕਲੇਜੇ ਵਿੱਚ, ਮੇਰੇ ਹਿਰਦੇ ਵਿੱਚ ਹੈ, ਬੰਦਗੀ ਕਰਨ ਵਾਲਿਆਂ ਵਿੱਚ ਹੈ ਜੀ। ਮਹਿਲਾ ਦੂਜਾ ਵੈਦਾ ਵੈਦ ਸੁਵੈਦ ਤੂੰ, ਪਹਿਲਾਂ ਰੋਗ ਪਛਾਣ, ਐਸਾ ਦਾਰੂ ਲੋੜ ਲਹੋ ਜਿਤ ਵੰਨੈ ਰੋਗਾਂ ਕਾਣ। ਕਿੱਡੀ ਵੱਡੀ ਸਤਿਗੁਰੂ ਜੀ ਨੇ ਇੱਥੇ ਉਦਾਹਰਣ ਦਿੱਤੀ ਹੈ। ਸਭ ਕੋਈ ਦੁਕਾਨਦਾਰ ਹੈ, ਕੋਈ ਕਿਸਾਨ ਹੈ, ਕੋਈ ਇੰਜੀਨੀਅਰ ਹੈ, ਕੋਈ ਆਂਟਰਪ੍ਰਨਿਓਰ ਹੈ, ਕੋਈ ਡਿਜ਼ਾਈਨਰ ਹੈ, ਕੋਈ ਕੁਛ ਵੀ ਕਾਰਜ ਕਰਦਾ, ਕੋਈ ਸੇਵਾਦਾਰੀ ਕਰਦਾ, ਕੋਈ ਸਾਡੇ ਤਰ੍ਹਾਂ ਕੋਈ ਭਾਵੇਂ ਕਿ ਇੰਟਰਪ੍ਰੇਟਰ ਹੈ, ਕਿਸੇ ਐਜੂਕੇਸ਼ਨ ਇੰਸਟੀਟਿਊਸ਼ਨ 'ਚ ਹੈ, ਕੋਈ ਅਕੈਡਮਿਕਸ ਦੇ ਵਿੱਚ ਹੈ, ਕੋਈ ਪ੍ਰੋਫੈਸਰ ਹੈ, ਕੋਈ ਟੀਚਰ ਹੈ, ਭਾਵੇਂ ਕੋਈ ਮਿਨਿਸਟਰੀ ਵਿੱਚ ਹੈ, ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਇਸ ਜ਼ਰੀਏ ਸਾਨੂੰ ਸਮਝਾਉਂਦੇ ਹੈ। ਵੈਦ ਕਹਿੰਦਾ ਲੈ ਮੈਨੂੰ ਤੇ ਦੁਨੀਆਂ ਦਾ ਇੰਨਾ ਤਜਰਬਾ ਹੈ, ਕਹਿੰਦੇ ਤੁਹਾਡੇ ਵਰਗੇ ਦੀਆਂ ਮੈਂ ਲੱਖਾਂ ਬਾਹਾਂ ਫੜ ਕੇ ਦੱਸਦਾ ਕੀ ਰੋਗ ਹੈ ਤੇ ਤੁਹਾਡਾ ਨਹੀਂ ਦੱਸ ਸਕਦਾ। ਮਹਾਰਾਜ ਕਹਿੰਦੇ ਫੜ ਫਿਰ ਦੱਸ ਵੈਦ ਕੀ ਰੋਗ ਹੈ। ਚੁੱਪ ਹੋ ਗਿਆ, ਕਿਉਂਕਿ ਹੁਣ ਗੁਰੂ ਨਾਨਕ ਸਾਹਿਬ ਜੀ ਦੀ ਨਬਜ਼ ਫੜਨੀ ਤੇ ਹਿਸਾਬ ਲਾਉਣਾ, ਦੇਖੋ ਕਿੱਡੀ ਕੁ ਵੱਡੀ ਗੱਲ ਹੈ। ਚੁੱਪ ਹੋ ਗਿਆ। ਫਿਰ ਮਹਾਰਾਜ ਕਹਿੰਦੇ ਸੁਣੋ ਵੈਦ ਜੀ, ਵੈਦਾ ਵੈਦ ਸੁਵੈਦ ਤੂੰ, ਪਹਿਲਾਂ ਰੋਗ ਪਛਾਣ, ਵੈਦਾ ਵੈਦ ਸੁਵੈਦ, ਕਿ ਅਸਲ ਵੈਦ ਸੁਵੈਦ ਚੰਗਾ ਵੈਦ ਤਾਂ ਬਣੇਗਾ ਕਿ ਪਹਿਲਾਂ ਤੂੰ ਰੋਗ ਪਛਾਣ। ਤੇ ਵੈਦ ਕਹਿੰਦਾ ਮੈਨੂੰ ਕਿਹੜਾ ਰੋਗ ਹੈ ਬਈ, ਰੋਗ ਤੇ ਤੁਹਾਨੂੰ ਹੈ, ਤੁਹਾਡੇ ਪਿਤਾ ਨੇ ਸੱਦਿਆ। ਮਹਾਰਾਜ ਕਹਿੰਦੇ ਤੈਨੂੰ ਤੇਰੀ ਕਿਰਤ ਦਾ ਰੋਗ ਪੈ ਗਿਆ, ਕਿ ਤੇਰੇ ਤੋਂ ਵੱਡਾ ਕੋਈ ਵੈਦ ਨਹੀਂ। ਮਹਾਰਾਜ ਕਹਿੰਦੇ ਆਪਣੀ ਕਿਰਤ ਕਰਨੀ ਹੈ ਨਾ, ਨਿਮਰਤਾ ਵਿੱਚ ਆ ਕੇ ਰੱਬ ਦੇ ਭਉ ਦੇ ਵਿੱਚ ਰਹਿ ਕੇ ਕਿਰਤ ਕਰ। ਕਿੱਥੇ ਤੂੰ ਦੁਕਾਨਦਾਰ ਹੋ ਗਿਆ, ਚਾਰ ਪੈਸਿਆਂ ਦਾ ਤੈਨੂੰ ਅਹੰਕਾਰ ਹੋ ਜੇ, ਕਿੱਥੇ ਤੂੰ ਐਡੂਕੇਸ਼ਨਲਿਸਟ ਜਾਂ ਅਕੈਡਮੀਸ਼ੀਅਨ ਹੋ ਗਿਆ, ਤੈਨੂੰ ਚਾਰ ਕਿਤਾਬਾਂ ਸਿਰ ਤੇ ਚੜ ਗਈਆਂ ਤੇ ਤੂੰ ਕਹੀਂ ਮੇਰੇ ਵਰਗਾ ਕੋਈ ਨਹੀਂ। ਮਹਾਰਾਜ ਕਹਿੰਦੇ ਪਹਿਲੇ ਆਪਣੀ ਹਉਮੈ ਨੂੰ ਮਾਰ, ਤੇਰੇ ਅੰਦਰ ਇਹ ਰੋਗ ਹੈ ਮੈਂ ਤੈਨੂੰ ਦੱਸਦਾ। ਇਹ ਸਾਰਿਆਂ ਦੇ ਰੋਗ ਦੂਰ ਕੀਤੇ। ਗੁਰੂ ਗੋਬਿੰਦ ਸਿੰਘ ਵਰਗਾ ਕੋਈ ਵੀ ਇੱਥੇ, ਅਸੀਂ ਕਹਿੰਦੇ ਨਾ ਕਿ ਅੱਜ ਕੋਆਪਰੇਸ਼ਨ, ਕੋਆਪਰੇਟਿਵ ਸੋਸਾਇਟੀਜ਼, ਕਿੰਨਾ ਜ਼ਿਆਦਾ ਕੋਆਪਰੇਟਿਵ ਵਰਡ, ਦੇਖੋ ਆਹ ਸੰਗਤ ਆਹ ਕੋਆਪਰੇਸ਼ਨ ਹੀ ਹੈ ਸਾਰੀ, ਇੱਕ ਦੂਸਰਿਆਂ ਕਰਕੇ ਸੰਗਤ ਮਿਲਦੀ ਹੈ, ਇੱਕ ਗੁਰਮੁਖ ਹੁੰਦਾ ਹੈ ਤੇ ਪੰਜ ਸਾਧ ਸੰਗਤ ਹੁੰਦੇ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਜਿਨ੍ਹਾਂ ਨੂੰ ਸਿਰਦਾਰੀ ਦਿੱਤੀ ਕਿ ਸਾਡੀ, ਜਿਨ੍ਹਾਂ ਨੂੰ ਕੋਈ ਨਹੀਂ ਪੁੱਛਦਾ ਸੀ, ਇਨ ਗਰੀਬ ਸਿੱਖਣ ਕੋ ਦੇਹੂ ਪਾਤਸ਼ਾਹੀ, ਉਹਨਾਂ ਨੂੰ ਸਾਡੇ ਵਰਗਿਆਂ ਨੂੰ ਪਾਤਸ਼ਾਹੀ ਦੇ ਕੇ ਤੇ ਫਿਰ ਸਾਡੇ ਅੱਗੇ ਗੋਡਾ ਚੁਕਾ ਕੇ ਤੇ ਬਹਿ ਗਏ ਤੇ ਹੁਣ ਸਾਨੂੰ ਅੰਮ੍ਰਿਤ ਦਿਓ। ਇਹ ਗੁਰੂ ਗੋਬਿੰਦ ਸਿੰਘ ਵਰਗਾ ਕੌਣ ਹੋ ਸਕਦਾ ਕਿ ਜੇ ਦੁਨੀਆਂ ਤੋਂ ਵੀ ਕਾਰਜ ਕਰਾਉਣਾ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਹਉਮੈ ਨੇ, ਗੁਰੂ ਨਾਨਕ ਸਾਹਿਬ ਕਹਿੰਦੇ ਸੁਣੋ ਭਾਈ, ਵੈਦਾ ਵੈਦ ਸੁਵੈਦ ਤੂੰ, ਪਹਿਲਾਂ ਰੋਗ ਪਛਾਣ। ਵੈਦ ਜੀ ਆਪਣੀ ਹਉਮੈ ਦਾ ਰੋਗ ਛੱਡੋ, ਜੇ ਰੱਬ ਨੇ ਕੋਈ ਸੇਵਾ ਬਖਸ਼ੀ ਹੈ ਉਹਨੂੰ ਸੇਵਕ ਬਣ ਕੇ ਕਮਾਓ, ਮਲਕੀਅਤ ਨਹੀਂ ਹੈ। ਤੁਹਾਡੇ ਵਰਗੇ ਕਈ ਆਏ ਤੇ ਇੱਥੋਂ ਕਈ ਚਲੇ ਗਏ, ਐਸਾ ਦਾਰੂ ਲੋੜ ਲਹੋ ਜਿਤ ਵਈਆਂ ਰੋਗਾਂ ਘਾਣ। ਉਹ ਦਾਰੂ ਲੱਭੋ ਕਿ ਪਹਿਲੇ ਆਪਣੀ ਹਉਮੈ ਦਾ ਨਿਵਾਰਨ ਕਰੋ ਵੈਦ ਜੀ, ਤਾਂ ਕਿ ਤੁਹਾਡੇ ਅੰਦਰ ਐਸੀ ਦਾਰੂ, ਐਸੀ ਦਵਾ ਪੈਦਾ ਹੋਏ ਕਿ ਜਿਹਦੇ ਰਾਹੀਂ ਤੁਹਾਡੀ ਅੰਦਰ ਦੀ ਹਉਮੈ ਖਤਮ ਹੋਏ ਜੀ। ਜਿਤ ਦਾਰੂ ਰੋਗ ਉੱਠਿਆ ਹੈ ਤਨ ਸੁਖ ਵਸੈ ਆਏ, ਰੋਗ ਗਵਾਇਆ ਆਪਣਾ ਤਾਂ ਨਾਨਕ ਵੈਦ ਸਦਾਏ। ਬਸ ਮੈਂ ਵੀ ਇਸੀ ਦਾਰੂ ਦੀ, ਇਸੀ ਦਵਾ ਦੀ ਭਾਲ ਵਿੱਚ ਹਾਂ ਕਿ ਜਿਹੜੇ ਨਾਮ ਦੀ ਦਵਾ ਮੈਨੂੰ ਦਾਰੂ ਮਿਲ ਜੇ, ਕਿ ਐਸਾ ਨਾਮ ਹੈ, ਇਹ ਨਾਮ ਜਿਹੜਾ ਹੈ ਨਾ ਇਹ ਹੈ ਮੇਰਾ ਵੈਦ, ਗੁਰੂ ਗੋਬਿੰਦਾ ਹਰ ਹਰ ਨਾਮ, ਔਖਦ ਮੁਖ ਦੇਵੈ ਕਾਟੈ ਜਮ ਕੀ ਫੰਦਾ। ਜਿਤ ਦਾਰੂ ਰੋਗ ਉੱਠੀਐ, ਰੋਗ ਖਤਮ ਹੋ ਜੇ, ਭੱਜ ਜੇ ਉੱਠ ਕੇ, ਤਨ ਸੁਖ ਵਸੈ ਆਏ, ਬ੍ਰਹਮ ਰੋਗ ਗਵਾਏ ਹੈ ਆਪਣਾ ਨਾਨਕ ਵੈਦ ਸਦਾਏ, ਤਾਂ ਨਾਨਕ ਵੈਦ ਸਦਾਏ। ਜਿਸ ਰੋਗ ਦੀ ਮੈਂ ਗੱਲ ਕਰ ਰਿਹਾ ਵੈਦ ਜੀ,
ਉਹ ਵੈਦੀ ਉਹ ਰੋਗ ਦੇ ਵੈਦ ਤੁਸੀਂ ਨਹੀਂ ਹੋ, ਇਹ ਅੰਦਰ ਦਾ ਨਾਮ ਤੋਂ ਵਿਹੂਣਾ ਵਿਛਣਿਆ ਦਾ ਰੋਗ ਹੈ ਤੇ ਉਹਦਾ ਵੈਦ ਗੁਰੂ ਗੋਬਿੰਦ ਹੈ, ਉਹਦਾ ਵੈਦ ਪ੍ਰਭੂ ਹੈ। ਮੈਂ ਉਸ ਵੈਦ ਨੂੰ ਉਡੀਕਦਾ ਕਿ ਉਸ ਵੈਦ ਦੇ ਆਉਣ ਨਾਲ ਹੀ ਮੇਰੇ ਹਿਰਦੇ ਦੇ ਰੋਗ ਦੂਰ ਹੋਣਗੇ ਜੀ। ਪੌੜੀ ਬ੍ਰਹਮਾ ਵਿਸ਼ਨ ਮਹੇਸ਼ ਦੇਵੇ ਉਪਾਇਆ, ਬ੍ਰਹਮੇ ਦਿੱਤੇ ਵੇਦ ਪੂਜਾ ਲਾਇਆ। ਫਿਰ ਇਹਦੇ ਵਿੱਚ ਵੱਡੇ ਵੱਡੇ ਦੇਵਤੇ ਵੀ ਆਏ, ਪਰ ਮਹਾਰਾਜ ਕਹਿੰਦੇ ਹੋਮੈ ਕਰਨ ਵਾਲਿਆਂ ਦਾ ਜ਼ਿਕਰ ਤੇ ਵੇਦਾਂ ਵਿੱਚ ਵੀ ਆਇਆ। ਕਿਹੜੇ ਕਿਹੜੇ ਦੇਵਤੇ ਹੋਮੈ ਕਰਕੇ ਹੀ ਫਿਰ ਔਖੇ ਹੋਏ ਨੇ, ਭਾਵੇਂ ਉਹ ਬ੍ਰਹਮਾ ਜੀ ਦਾ ਜ਼ਿਕਰ ਹੈ, ਵਿਸ਼ਨੂੰ ਜੀ ਦਾ, ਭਾਵੇਂ ਕਿ 11 ਅਵਤਾਰ ਇੱਥੇ ਵੱਡੇ ਰੁਦਰ ਤੇ ਸ਼ਿਵ ਜੀ ਦੇ ਮੰਨੇ ਗਏ ਤੇ 10 ਅਵਤਾਰ ਮੰਨੇ ਗਏ ਵਿਸ਼ਨੂੰ ਦੇ, ਜਿਹਦੇ ਵਿੱਚੋਂ ਇੱਕ ਸ਼੍ਰੀ ਰਾਮ ਚੰਦਰ ਜੀ ਨੇ, ਸਾਰਿਆਂ ਦਾ ਜ਼ਿਕਰ ਆਇਆ। ਬ੍ਰਹਮਾ ਵਿਸ਼ਨ ਮਹੇਸ਼ ਦੇਵ ਉਪਾਇਆ, ਸਾਰੇ ਦੇਵਤੇ ਉਹਨੇ ਬਣਾਏ। ਬ੍ਰਹਮੇ ਦਿੱਤੇ ਵੇਦ ਪੂਜਾ ਲਾਇਆ, ਬ੍ਰਹਮਾ ਜੀ ਤੋਂ ਵੇਦ ਲਿਖਵਾ ਲਏ ਤੇ ਸਾਰੀ ਸ੍ਰਿਸ਼ਟੀ ਨੂੰ ਪੂਜਾ ਲਾ ਦਿੱਤਾ ਜੀ। 10 ਅਵਤਾਰੀ ਰਾਮ ਰਾਜਾ ਆਇਆ, ਦੈਤਾ ਮਾਰੇ ਤਾਏ ਹੁਕਮ ਸਬਾਇਆ। 10 ਅਵਤਾਰੀ ਰਾਮ ਰਾਜਾ ਆਇਆ, ਸ਼੍ਰੀ ਰਾਮ ਚੰਦਰ ਜੀ ਦਾ 10 ਵਿੱਚੋਂ 10 ਨੇ ਜੀ, ਪਰਸ਼ੁਰਾਮ ਵੀ ਉਹਦੇ ਵਿੱਚੋਂ ਹੈ, ਪਹਾ ਵੀ ਉਹਦੇ ਵਿੱਚੋਂ, ਬੜੇ ਸਾਰੇ ਜਿਹੜੇ ਸ਼੍ਰੀ ਕ੍ਰਿਸ਼ਨ ਜੀ ਵੀ ਉਹਦੇ ਵਿੱਚੋਂ ਹੈ, ਇਹ 10 ਵਿੱਚੋਂ ਇੱਕ ਸ਼੍ਰੀ ਰਾਮ ਚੰਦਰ ਜੀ ਵੀ ਆਏ। ਦੈਤਾ ਮਾਰੇ ਧਾਏ ਹੁਕਮ ਸਬਾਇਆ ਤੇ ਵੱਡਿਆਂ ਵੱਡਿਆਂ ਦਾ ਅਹੰਕਾਰ ਤੋੜਿਆ, ਪਰ ਅਹੰਕਾਰ ਤੋੜ ਕੇ ਇੱਕ ਗੱਲ ਹੋਰ ਸਿਖਾਈ। ਕਿਹੜੀ ਗੱਲ ਸਿਖਾਈ? ਮਹਾਭਾਰਤ ਦੇ ਵਿੱਚ ਇਹ ਜ਼ਿਕਰ ਹੈ ਕਿ ਜਿਸ ਵੇਲੇ ਸ਼੍ਰੀ ਰਾਮ ਚੰਦਰ ਜੀ ਨੇ ਰਾਵਣ ਨੂੰ ਮਾਰਿਆ ਸੀ, ਮਰਨ ਲੱਗਿਆਂ ਲਕਸ਼ਮਣ ਨੂੰ ਭੇਜਿਆ ਸੀ ਤੇ ਕਿਹਾ ਸੀ ਪੈਰਾਂ ਤੇ ਬਹਿ ਕੇ ਅੰਤਿਮ ਉਪਦੇਸ਼ ਲੈ ਕੇ ਆਓ। ਬਈ ਇਹ ਗੱਲ ਦੱਸੀ ਹੈ ਕਿ ਹੋਮੈ ਜਿਹੜੀ ਹੈ ਨਾ, ਇਹ ਹੋਮੈ ਹੋਣੀ ਨਹੀਂ ਚਾਹੀਦੀ, ਹੋਮੈ ਬੰਦੇ ਨੂੰ ਲੈ ਬੈਠਦੀ ਹੈ। ਤੇ ਫਿਰ ਇਹ ਕਿਉਂਕਿ ਸਾਰਾ ਕੁਝ ਇਹ ਜਿਹੜਾ ਸ਼ੁਰੂ ਹੋਇਆ ਨੱਕ ਵੱਢਣ ਤੋਂ ਲੈ ਕੇ ਇਹ ਸਾਰੀ ਜਿਹੜੀ ਮਹਾਭਾਰਤ ਦੀ ਕਹਾਣੀ ਉਹ ਸਾਰਾ ਕੁਝ ਚੱਲਦਾ, ਉਹਦਾ ਸਤਿਗੁਰੂ ਜੀ ਨੇ ਸਿਰਫ ਇੱਕ ਮਜ਼ਮੂਨ ਬੰਦਿਆ, ਜੇ ਹੋਮੈ ਕਿੱਥੇ ਵੀ ਆਏਗੀ ਤੇ ਉਹ ਦੈਂਤਾ ਮਾਰੇ ਧਾਏ ਹੁਕਮ ਸਬਾਇਆ। ਫਿਰ ਹੁਕਮ ਹੀ ਹੈ ਰੱਬ ਦਾ ਕਿ ਦੈਂਤ ਰੂਪ ਹੋਮੈ ਦਾ ਨਾਸ਼ ਹੋਏਗਾ ਜੀ। ਈਸ਼ ਮਹੇਸ਼ਰ ਸੇਵ ਤਿਨੀ ਅੰਤ ਨਾ ਪਾਇਆ, ਸੱਚੀ ਕੀਮਤ ਪਾਏ ਤਖਤ ਰਚਾਇਆ। ਈਸ਼ ਮਹੇਸ਼ਵਰ ਸੇਵ ਤਿਨੀ ਅੰਤ ਨਾ ਪਾਇਆ, ਵੱਡੇ ਵੱਡੇ ਦੇਵਤਿਆਂ ਨੇ ਮਹੇਸ਼ਵਰ ਸ਼ਿਵ ਜੀ ਦੇ 11 ਰੁਦਰ ਅਵਤਾਰ, ਜੇ ਉਹ ਵੀ ਇਕੱਠੇ ਰੱਬ ਦਾ ਨਾਮ ਜਪਣ ਤਾਂ ਵੀ ਅੰਤ ਨਹੀਂ ਹੈ। ਸੱਚੀ ਕੀਮਤ ਪਾਏ ਤਖਤ ਰਚਾਇਆ, ਉਸ ਰੱਬ ਦੀ ਕੀਮਤ ਕੋਈ ਨਹੀਂ ਪਾ ਸਕਦਾ, ਉਹੀ ਪਾ ਸਕਦਾ ਜਿਹਨੇ ਆਪਣਾ ਤਖਤ ਆਪ ਬਣਾਇਆ, ਭਾਵ ਉਹਦੀ ਕੀਮਤ ਉਹੀ ਜਾਣਦਾ ਹੈ ਜੀ। ਦੁਨੀਆ ਧੰਦੇ ਲਾਏ ਆਪ ਛਪਾਇਆ, ਧਰਮ ਕਰਾਏ ਕਰਮ ਤੁਰੋਂ ਫੁਰਮਾਇਆ। ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਸੱਚੀ ਦੀ ਕੀਮਤ ਉਹ ਵਾਹਿਗੁਰੂ ਦੀ ਹੈ, ਆਪ ਹੀ ਪਾਉਂਦਾ, ਪਰ ਦੁਨੀਆ ਧੰਦੇ ਲਾਏ ਆਪ ਛਪਾਇਆ, ਦੁਨੀਆ ਨੂੰ ਧੰਦੇ ਲਾ ਕੇ ਆਪ ਨਿਰਗੁਣ ਰੂਪ ਦੇ ਵਿੱਚ ਸਭ ਦੇ ਵਿੱਚ ਬਹਿ ਗਿਆ। ਧਰਮ ਕਮਾਏ ਕਰਮ ਧੁਰੋਂ ਫੁਰਮਾਇਆ, ਧਰਮ ਕਰਾਏ ਕਰਮ ਦਾ ਮਤਲਬ ਹੈ ਕਿ ਜੇ ਕਰਮ ਅਸੀਂ ਧਰਮ ਦੇ ਕਰਾਂਗੇ ਤੇ ਤਾਂ ਸੁੱਖ ਹੈ, ਤੇ ਜੇ ਧਰਮੀ ਕਾਰਜ ਅਸੀਂ ਕਰਾਂਗੇ ਤੇ ਸਾਡੇ ਕਰਮ ਵੀ ਮਾੜੇ ਹੁੰਦੇ ਸ਼ੁਰੂ ਹੋਣੇ ਸ਼ੁਰੂ ਹੋ ਜਾਣਗੇ। ਇਸ ਕਰਕੇ ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਧਰਮ ਤੇ ਅਧਰਮ ਸਾਡੇ ਕਰਮਾਂ ਤੋਂ ਪ੍ਰਭਾਵਿਤ ਹੈ ਤੇ ਸਾਡੇ ਕਰਮ ਇਸ ਤੋਂ ਪ੍ਰਭਾਵਿਤ ਹੁੰਦੇ ਹੈ। ਇੱਥੇ ਸਮੇਂ ਦੀ ਸਮਾਪਤੀ ਹੈ, ਧਰਮ ਕਰਾਏ ਕਰਮ ਧੁਰੋਂ ਫੁਰਮਾਇਆ। ਮੈਂ ਸਮਾਂ 2-4 ਮਿੰਟ ਵੱਧ ਲੈ ਗਿਆ, ਆਪ ਸਭ ਤੋਂ ਮੈਂ ਖਿਮਾ ਦਾ ਜਾ ਚੁੱਕਾਂ। 8-8 ਤੁਕਾਂ ਦੀ ਪੌੜੀਆਂ ਨੇ ਜੀ, ਮੈਂ 6 ਬੋਲ ਬੈਠਾ, ਮੈਨੂੰ ਖਿਮਾ ਬਖਸ਼ਿਓ। 8-8 ਪੌੜੀਆਂ ਤੁਕਾਂ ਦੀ ਪੌੜੀ ਹੈ, ਔਰ ਇਹ ਸਾਰੀਆਂ ਪੌੜੀਆਂ ਧੰਨ ਗੁਰੂ ਨਾਨਕ ਸਾਹਿਬ ਜੀ ਦੀ, ਸਿਰਫ ਇੱਕ ਪੌੜੀ ਗੁਰੂ ਅਰਜਨ ਸਾਹਿਬ ਜੀ ਦੀ ਸਰਵਣ ਕਰਾਂਗੇ ਜੀ। ਭੁੱਲਾਂ ਚੁੱਕਾਂ ਦੀ ਖਿਮਾ ਹੁਣ ਭਾਈ ਸਾਹਿਬ ਭਾਈ ਭਗਵਾਨ ਸਿੰਘ ਜੀ ਖੋਜੀ ਆਪ ਸੰਗਤਾਂ ਦੇ ਸਨਮੁਖ, ਜਿਹੜੀ ਖੋਜ ਇਹ ਕਰ ਰਹੇ ਨੇ ਉਹਨੂੰ ਰੂਬਰੂ ਰੱਖਣਗੇ ਜੀ। ਫਤਿਹ ਬੁਲਾਓ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।